इन्होंने प्रोग्राम लिखा कि जेड़ा नगर कीर्तन दिल्ली तो अमृतसर तक तख्त श्री दमदमा साहब श्री आनंदपुर साहब केसगढ़ साहब के अंत में अकाल तख्त साहब से समाप्त होना है उसकी शुरुआत वो साड़ी बेनती करन दे उत्ते दिल्ली तो कर रहे हैं ते असी इन्हां दे बहुत धन्नवादी हाँ। मैं सिर्फ तुहानू बेनती ये करनी है कि यह नगर कीर्तन बहुत शाहाना निकलना चाहिए। असी संगतां दे सहयोग नाल 2005-2019 नगर कीर्तन ननकाणा साहब लैके गए सां। उस तरह जिस तरह नौजवानों ने हजारा मोटरसाइकलों के नाल और हजारा गड्डियों के नाल उसकी अगवाई की सी, मैं समझा कि वह जहा नज़ारा तुहानू दोबारा लैना चाहिए और किसी गल तो एक कसर नहीं रहनी चाहिए। दिल्ली एक ऐसा शहर है जिथे हर किस्म के लोग 47 तो बाद आके वसे और इसके मैं ये गल कहनी तो नहीं चाहता पर मैं ये कहना चाहता वा कि दिल्ली के साड़ियां दोवां बरादरियां ने दिल्ली का नाम बड़ा उच्चा किया। पिछले काफी समय तो दूसरिया बरादरियां आई हैं पर मूवन दिल्ली के दोवां बरादरियां ने नाम उच्चा किया है। अज साडे वास्ते एक सुनहरी मौका है कि साडे इस नगर कीर्तन साडे इन्हां प्रोग्रामां दे विच इदियां दियां धुमां सदियां तक पैण पता लगे भी जिहड़ी शुरुआत होई सी उह दिल्ली दे सिखां दे उत्ते इन्हां ने मेहरबानी की थी। पर यह हुण यह देख लो एक पैसा तो बड़ी वड्डी गल हैगी, एक पैसे का सौवां हिस्सा भी पूर्ण कसाफी होना चाहिए। जेड़े तुसीं काम करने वो कर लो पर जब तो नगर कीर्तन शुरू होना है और उस तो पहले अपने इलाकों के संगत नूं नौजवानों नूं मोटरसाइकलों राही गड्डियों राही यह उपराला करना है और जगह जगह जिथे बाकी बोर्ड लगने हैं उत्थे जगह जगह साहब जस्सा सिंह रामगढ़िए दे भी बोर्ड लगे होण रस्तियां दे विच ताकि दुनिया नूं पता लग सके भई किस तरह का प्रोग्राम दिल्ली की संगत ने लिखा। मैं ज्यादा कुछ ना कहता हुआ क्योंकि साढ़े ते जिहड़ा जिम्मेवारी इन्होंने सौंपी है वह साड़ी अज तो शुरुआत है। दिल्ली दे जी की प्रोग्राम होना चाहिए मैं मेहता साहब नूं ते गाबड़िया साहब नूं यह बेनती की सी कि उहदा इंचार्ज तुसीं सवार मनजीत सिंह नूं बना दिओ। इन्होंने प्रवानगी भी दी है तो हुण मैं तुहाडी प्रवानगी दी शख्सियत है बैठ के तोड़ के कोई मैं ये भी गल कह दिया कोई गल कहने तो शर्म ना करना झिकना ना कह देना सानू भावे सरदार मनजीत सिंह भावे मैनू भावे बीबी रणजीत कौर भाई इस कमेटी दे विच मैनू जरूर पाना। हो सकता है असी ना लिखण लगे साडे कोई कून कसर रह जाए पर तुसी आप ये तुहाडा अपना काम हैगा उस महान शख्सियत नूं असी अपनी श्रद्धा सत्कार भेट करना है। इसलिए कोई ये ना कहना मैं नहीं पाया जी मैं तो घर बैठा जेड़ा घर बैठेगा वह गुरु का देणदार सरदार जस्सा सिंह रामगढ़िया का भी देणदार क्यों भाई कोई होर गल नहीं दस दे कोई नखरा नहीं उस वक्त तेरे तेरे वाल ता इशारा किया तू तो अपना बच्चा है तो छोटा है सब तो सो मैं बहुता ना कहता हो आने वाले समय च तुहाडे पूरे सहयोग की असी आस करते हैं तुसी आस पूरी करोगे और चुक दी माफी। वाहेगुरु जी का खालसा वाहेगुरु जी की फतह।
मैं ये भी बेनती करांगा प्रतपाल सिंह होरां नूं जिहड़े तेरे सार बलदेव सिंह ते अज ढिल्ले ते नहीं आए ते जिहड़ा बलदेव सिंह तुहाडा जिहड़ा जथेदार नूं को अकल दा कम्म लाया ते ओह वी नाल शामिल होवे। मैं गाबड़िया जी नूं बेनती करांगा कि अगों प्रोग्राम दी रूपरेखा भी दसण पर जिस नूं जिस नूं बुलाना चाहुंदे ओह बोलदा। सिख कौम दे महान जरनैल महाराजा जस्सा सिंह रामगढ़िया दे शताब्दी समारोह नूं कामयाब करन वास्ते दिल्ली दे वख वख हलकियां तों वख वख एरियां तों आए गुरु पैरे खालसा जी सरदार परमजीत सिंह जी सरना प्रधान साहब सरदार मनजीत सिंह जी जीके साहब और सरदार नितिन सिंह जी मेहता और गुरिंदर सिंह जी मठारू और सरदार सुखदेव सिंह जी रैत बी रणजीत कौर जी साढ़े मैंबर पार्लीमेंट एक्ट नहीं कही एक्ट नहीं कहना कि मैंबर पार्लीमेंट हंसपाल जी ते सारे ही मेरे बुजुर्गो नौजवान वीरों मेरी मताओ भैनों धीओ वाहेगुरु जी का खालसा वाहेगुरु जी की फतेह। पहली गल तो आप सारे भागा वाले कर्म वाले हाँ अपनी जिंदगी बहुत सारिया शताब्दियां आई आप इस गल का मान ते फखर भी आ कि असीं जिन्नियां भी शताब्दियां आई हैं बड़िया चा ते जज्बे नाल ही मनाईया भावे अज सत अरब की दुनिया में बहुत सारिया कौमां ने बहुत सारे धर्म ने पर किसी नूं ये मौका नहीं अज तक मिलिया कि कोई आपके जन्मदिन की कोई कौम अपने जन्मदिन की धर्म की कोई शताब्दी मना सके। ये केवल ते केवल तुहानू माण तुहानू फखर। मैं गल नेड़े करा के जदों मिसलां सीगियां मिसलां दे समय 12 मिसलां सीगियां ते आपस विच बड़ियां खेंदियां सी लड़दियां कदी दो पिंड उहनां ने मल ले कदी उहदे उहनां ने मल ले ते उस वेले रंगा मारिए सरदार ने इहनां कछां कीता समझौता कराया। इक समझौता नहीं कराया कई कराए इतिहास दसदा है ते जिस वेले उहने कहा भी तुसीं लड़दे क्यों जे तुसीं आपदे दुश्मन नाल लड़ो जे लड़ना ते ਉਹ ਕਹਿੰਦੇ ਦੁਸ਼ਮਣ ਕਿਹੜਾ ਕਹਿੰਦਾ ਦਿੱਲੀ ਦਾ ਤਖ਼ਤ ਕਹਿੰਦਾ ਜੇ ਤਖ਼ਤ ਨੇ ਹੁਕਮ ਕਰਕੇ ਤੁਹਾਡੇ ਪੰਜਵੇਂ ਗੁਰੂ ਨਾਨਕ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਦੁਸ਼ਮਣ ਤਾਂ ਉਹ ਆ ਤੁਹਾਡਾ ਦੁਸ਼ਮਣ ਹੈ ਦਿੱਲੀ ਦਾ ਤਖ਼ਤ ਜਿਹਨੇ ਨਵੇਂ ਗੁਰੂ ਨਾਨਕ ਪਾਤਸ਼ਾਹ ਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ ਤੇ ਇਤਿਹਾਸ ਕਈ ਕਿਸੇ ਨੇ 15 ਹਮਲੇ ਕਹੇ ਆ ਤੇ ਕਈਆਂ ਨੇ 17 ਹਮਲੇ ਕਹੇ ਆ ਲਿਖੇ ਆ ਕਿ ਦਿੱਲੀ ਤੇ ਉਸ ਵੇਲੇ ਸਾਰਿਆਂ ਜਰਨੈਲਾਂ ਨੇ ਰਲ ਕੇ ਜਹਦਾ ਬਘੇਲ ਸਿੰਘ ਜਹਦਾ ਚਰਨ ਸਿੰਘ ਜਹਦਾ ਜੱਸਾ ਸਿੰਘ ਆਲੂਵਾਲੀਆ ਜੱਸਾ ਸਿੰਘ ਰਾਮਗੜੀਆ ਇਹ ਸਾਰਿਆਂ ਨੇ ਰਲ ਕੇ ਦਿੱਲੀ ਤੇ 15 ਹਮਲੇ ਕੀਤੇ ਤੇ 3 ਵਾਰਾਂ ਦਿੱਲੀ ਫਤਿਹ ਕਰਕੇ ਨਿਸ਼ਾਨ ਸਾਹਿਬ ਚਲਾ ਦਿੱਤਾ। ਪਹਿਲੀ ਗੱਲ ਤਾਂ ਮੈਂ ਇੱਕ ਭੁਲੇਖਾ ਕੱਢਣਾ ਚਾਹੁੰਦਾ ਸਾਡੇ ਵਿੱਚ ਬਹੁਤ ਵੱਡੇ ਭੁਲੇਖੇ ਆ ਕਿ ਸ਼ਾਇਦ ਰਾਮਗੜੀਆ ਕੋਈ ਬਰਾਦਰੀ ਆ ਕੋਈ ਜਾਤ ਆ। ਰਾਮਗੜੀਆ ਖਿਤਾਬ ਮਿਲਿਆ ਹੋਇਆ ਪੰਥ ਵੱਲੋਂ ਦਲ ਖਾਲਸਾ ਤਖ਼ਤ ਸ੍ਰੀ ਅਕਾਲ ਤਖ਼ਤ ਤੋਂ ਖਿਤਾਬ ਮਿਲਿਆ ਰਾਮਗੜੀਆ। ਅਸੀਂ ਸਾਰੇ ਵਿਸ਼ਕਰਮਾ ਪੰਛੀ ਜਾਂ ਲੁਹਾਰ ਤਰਖਾਣ ਕਹਿ ਜਾਂਦੇ ਸੀਗੇ ਲੇਕਿਨ ਇਹ ਖਿਤਾਬ ਮਿਲਿਆ ਆ ਤੇ ਇਹ ਖਿਤਾਬ ਜਿਹੜਾ ਆ ਪੰਥ ਵੱਲੋਂ ਮਿਲਿਆ ਆ ਤੇ ਉਸ ਵੇਲੇ 15 ਹਮਲੇ ਕਰਕੇ 3 ਵਾਰਾਂ ਫਤਿਹ ਕਰ ਲਈ ਦਿੱਲੀ ਤੇ ਜਹਦਾ ਬਘੇਲ ਸਿੰਘ ਉੱਠੇ ਉਹਨਾਂ ਜਕਾਰਾ ਛੱਡਿਆ ਤੇ ਜਕਾਰਾ ਛੱਡ ਕੇ ਇਹ ਗੱਲ ਕਹੀ ਇੱਥੇ ਆ ਕੇ ਰਹਿਣਾ ਜੀ।
ਜਗਾਰਾ ਛੱਡ ਕੇ ਕਹਿ ਕੇ ਲਓ ਮੁਗਲ ਸਾਮਰਾਜ ਖਤਮ ਕਰਤਾ। ਅੱਜ ਤੋਂ ਬਾਅਦ ਮੁਗਲ ਸਾਮਰਾਜ ਖਤਮ ਹੋ ਗਿਆ। ਇੱਕ ਬਜ਼ੁਰਗ ਮਾਤਾ ਉੱਠੀ, ਕੱਠ ਬੜਾ ਸੀਗਾ, ਕਹਿਣ ਲੱਗੀ ਵੀ ਇਹ ਮੁਗਲ ਸਾਮਰਾਜ ਨਹੀਂ ਖਤਮ ਹੋ ਸਕਦਾ। ਉਹ ਕਹਿੰਦੇ ਕਿਉਂ ਨਹੀਂ ਹੋ ਸਕਦਾ? ਕਹਿੰਦੇ ਉਹ ਜਿਹੜਾ ਤਖ਼ਤ ਆ ਨਾ ਲਾਲ ਕਿਲੇ ਦੇ ਵਿੱਚ, ਜਿਹਦੇ ਤੇ ਆਉਣ ਵਾਲੇ ਰਾਜੇ ਨੂੰ, ਆਉਣ ਵਾਲੇ ਬੰਦੇ ਨੂੰ ਬਿਠਾ ਕੇ ਰਾਜਾ ਬਣਾਇਆ ਜਾਂਦਾ, ਤਿਲਕ ਲਾਇਆ ਜਾਂਦਾ, ਉਹ ਰਾਜਾ ਬਣ ਜਾਂਦਾ, ਮੁਗਲ ਸਾਮਰਾਜ ਦਾ ਵਾਰਸ ਬਣ ਜਾਂਦਾ। ਤਾਂ ਉਸ ਵੇਲੇ ਗੁਰਮਤਾ ਕੀਤਾ, ਮੈਂ ਸੰਖੇਪ ਜਿਹਾ ਜਾਵਾਂ, ਗੁਰਮਤਾ ਕਰਕੇ ਗੱਲ ਕਹੀ ਕਿ ਇਹ ਜਿਹੜਾ ਤਖ਼ਤ ਆ, ਜਿੱਥੇ ਆਉਣ ਵਾਲੇ ਰਾਜੇ ਨੂੰ ਤਿਲਕ ਲਾ ਕੇ ਰਾਜਾ ਬਣਾਉਣਾ, ਤੇ ਡਿਊਟੀ ਲੱਗੀ ਮਹਾਰਾਜਾ ਦਸਾਂ ਸਿੰਘ ਰਾਮਗੜੀਏ ਦੀ, ਇਹਨੂੰ ਫੱਟ ਕੇ ਦਰਬਾਰ ਸਾਹਿਬ ਲੈ ਚੱਲੋ ਕਾਲ ਤਖ਼ਤ। ਤੇ ਉਸ ਵੇਲੇ ਤਖ਼ਤ ਇੱਥੋਂ ਪੁੱਟਿਆ, ਗੱਡਿਆਂ ਤੇ ਲੱਦਿਆ, ਤੇ ਉਹ ਉੱਥੇ ਜਾ ਕੇ ਰਾਮਗੜੀਆ ਬੋਂਗੇ ਦੇ ਵਿੱਚ ਅੱਜ ਵੀ ਸੁਜੋਭਤਾ ਔਰ ਗੁਰੂ ਰਾਮਦਾਸ ਤੇ ਸ੍ਰੀ ਅਕਾਲ ਤਖ਼ਤ ਨੂੰ ਸਲਾਮਾ ਕਰ ਰਿਹਾ। ਉਹ ਤਖ਼ਤ ਕਿਸੇ ਕੋਲ ਵੀ ਦੁਨੀਆਂ ਦਾ ਤਖ਼ਤ, ਕੋਈ ਤਖ਼ਤ ਲਿਆਂਦਾ ਹੋਇਆ ਕਿਸੇ ਤੋਂ, ਖੋਹ ਕੇ ਲਿਆਂਦਾ ਹੋਇਆ ਜਾਂ ਚੱਕ ਕੇ ਲਿਆਂਦਾ ਹੋਇਆ, ਉਹ ਤੁਹਾਡੇ ਕੋਲ ਆ। ਤੇ ਇਹ ਮੈਂ ਬੇਨਤੀ ਕਰਾਂਗੇ ਉਹਨਾਂ ਦਾ, ਜਗ੍ਹਾ ਜਗ੍ਹਾ ਸਾਰੇ ਵਰਲਡ ਦੇ ਵਿੱਚ ਵੀ ਸਾਰੀ ਜਗ੍ਹਾ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਪਰ ਹੁਣ ਸ਼ਤਾਬਦੀ ਆ ਗਈ, 300 ਸਾਲ, 5 ਮਈ 2023 ਨੂੰ ਉਹਨਾਂ ਦੀ ਜਨਮ ਦਿਨ ਆ। ਤੇ ਇਹ ਵੀ ਸੱਚ ਆ ਕਿ ਉਹਨਾਂ ਦੇ 52 ਕਿਲੇ, ਉਸ ਤੇ 52 ਕਿਲੇ ਜਿਹੜੇ ਬਣਾਏ ਸੀ ਨਾ, ਗੁਰੂ ਰਾਮਦਾਸ ਦੇ ਨਾਂ ਨਾਲ ਜੋੜ ਕੇ ਬਣਾਏ ਸੀਗੇ। ਰਾਮਗੜੀਆ ਬਣੇ ਤਾਂ ਸੀ, ਜਦੋਂ ਜਦੋਂ ਵੀ ਕਿਲਾ ਬਣਾਉਂਦੇ ਸੀ ਉਹ, ਤੇ 52 ਦੇ 52 ਗੁਰੂ ਰਾਮਦਾਸ ਦੇ ਨਾਂ ਜੋੜ ਕੇ, ਨਾਂ ਨਾਲ ਜੋੜ ਕੇ ਤਾਂ ਬਣਾਉਂਦੇ ਸੀਗੇ। ਤੇ ਉਸ ਵੇਲੇ ਦਲ ਖਾਲਸਾ ਦੇ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਉਹਨਾਂ ਨੂੰ ਖਿਤਾਬ ਦਿੱਤਾ ਰਾਮਗੜੀਆ। ਰਾਮਗੜੀਆ ਕੋਈ ਬਰਾਦਰੀ ਨਹੀਂ ਗਈ ਆ। ਤੇ ਇਸ ਕਰਕੇ ਸਾਨੂੰ ਇਸ ਗੱਲ ਦਾ ਫਖਰ ਹੋਣਾ ਚਾਹੀਦਾ, ਸਾਨੂੰ ਮਾਣ ਹੋਣਾ ਚਾਹੀਦਾ। ਹੁਣ ਉਹ ਜਿਹੜਾ ਸ਼ਤਾਬਦੀ ਆ, ਉਹ ਮੈਂ ਧੰਨਵਾਦੀ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਮੀਟਿੰਗ ਕਰਕੇ ਫੈਸਲਾ ਲਿਆ ਕਿ ਸ਼ਤਾਬਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੂੰ ਮਨਾਈ ਜਾਊਗੀ। ਔਰ ਬੜੇ ਜੋਸ਼ ਤੇ ਜਜ਼ਬੇ ਨਾਲ ਮਨਾਈ ਜਾਊਗੀ। ਫਿਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਸ਼ਾਮਿਲ ਕੀਤਾ ਵਿੱਚ, ਦਿੱਲੀ ਦੇ ਜਿਹੜੇ ਮੈਂਬਰ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦਿੱਲੀ ਆ ਜਿਹੜੀ ਉਹਦੇ, ਔਰ ਜਿਹੜੇ ਇੱਥੋਂ ਦੇ ਅਕਾਲੀ ਦਲ ਦੇ ਜ਼ਿੰਮੇਵਾਰ ਸੱਜਣ ਨੇ, ਉਹਨਾਂ ਜ਼ਿੰਮੇਵਾਰੀ ਲਾਈ ਕਿ ਇਹਨੂੰ ਕਿਸੇ ਚੰਗੇ ਢੰਗ ਨਾਲ, ਕਿਹੜੇ ਤਰੀਕੇ ਨਾਲ ਮਨਾਇਆ ਜਾ ਸਕਦਾ। ਤੇ ਉਸ ਵੇਲੇ ਪ੍ਰਧਾਨ ਸਾਹਿਬ ਨੇ ਗੱਲ ਕਹੀ ਵੀ ਜਿੱਥੇ ਵੀ ਜਿਹੜੇ ਸੱਜਣ ਬੈਠੇ ਨੇ, ਜੇ ਤਾਂ ਜਿਹੜੇ ਟਾਈਮ ਦੇ ਸਕਦੇ ਆ ਉੱਥੇ ਮੈਂਬਰ ਪਾ ਲਓ, ਜਿਹੜੇ ਟਾਈਮ ਦੇ ਸਕਦੇ ਆ, ਕੋਈ ਜਾਣਾ ਪੈਣਾ ਸਾਰੇ ਰੂਟ ਤੇ ਜਾਣਾ ਪੈਣਾ, ਮੀਟਿੰਗਾਂ ਕਰਨੀਆਂ ਪੈਣੀਆਂ। ਜਿਹੜੇ ਦਿੱਲੀ ਵਾਲੇ, ਦਿੱਲੀ ਦਾ ਕਿਵੇਂ ਪ੍ਰੋਗਰਾਮ ਨਿਕਲਣਾ ਉਹ ਦਿੱਲੀ ਵਾਲਿਆਂ ਤੇ ਛੱਡੋ, ਹਰਿਆਣੇ ਵਾਲੇ ਕਿਵੇਂ ਨਿਕਲਣਾ ਹਰਿਆਣੇ ਵਾਲੇ ਤੇ, ਜਿਵੇਂ ਉਹ ਕਹਿਣਗੇ ਉਵੇਂ ਕਰ ਲਓ। ਅਗਲੇ ਪ੍ਰੋਗਰਾਮ ਜਿਹੜੇ ਨੇ ਉਹ ਅਸੀਂ ਉੱਥੇ ਮੀਟਿੰਗਾਂ ਕਰਕੇ ਜਿਹੜੇ ਤਿਆਰ ਕੀਤੇ ਆ ਮਹਿਤਾ ਸਾਹਿਬ ਦੱਸਣਗੇ, ਕਿਉਂਕਿ ਇਹ ਸ਼ਤਾਬਦੀ 300 ਸਾਲਾਂ ਆ ਤੇ 400 ਸਾਲਾਂ ਆਪਣੇ ਸਮੇਂ ਤਾਂ ਆਉਣੀ ਨੀ, ਤੇ ਕੰਮ ਤਾਂ ਚੱਲਦੇ ਰਹਿਣੇ ਆ। ਕੰਮਾਂ ਦੀ ਜਿੰਨਾ ਵੱਧ ਹੈ ਤਾਂ ਟਾਈਮ ਦਾ ਬੜਾ ਵਧੀਆ ਕੰਮ ਚੱਲੂਗਾ, ਸਮੇਂ ਦਾ ਦਸਵੰਧ ਵੀ ਕਰੋ ਤੇ ਆਪਣੀ ਕਿਰਤ ਕਮਾਈ ਦਾ, ਪੈਸੇ ਦਾ ਦਸਵੰਧ ਵੀ ਕੱਢੋ। ਜਿੱਥੇ ਜਿੱਥੇ ਲੋੜਾਂ ਹੀ ਪੈਸਾ ਲੈਣ ਵਾਸਤੇ ਵੀ ਇੰਨਾ ਪੈਸਾ ਲੈਣਾ, ਤੁਸੀਂ ਇੱਥੇ ਕਿਵੇਂ ਜਿੰਨਾ ਕੋਈ ਦੇ ਸਕਦਾ ਜਿਵੇਂ ਵੀ ਕਰ ਸਕਦਾ ਆ। ਉਹਦੇ ਲਈ ਸਰਦਾਰ ਪਰਮਜੀਤ ਸਿੰਘ ਸ਼ਰਮਾ ਸਾਹਿਬ ਨੇ, ਪ੍ਰਧਾਨ ਸਾਹਿਬ ਨੇ ਨਾਂ ਪੇਸ਼ ਕੀਤਾ ਸਰਦਾਰ ਮਨਜੀਤ ਸਿੰਘ ਜੀ ਕੇ, ਬੜੇ ਤਜਰਬੇ ਵਾਲੇ ਨੇ, ਜਿਹਨਾਂ ਨੇ ਬਹੁਤ ਸ਼ਤਾਬਦੀਆਂ ਮਨਾਈਆਂ ਅੱਗੇ, ਜਿਹਨਾਂ ਕੋਲ ਵੱਡੀ ਵਿਰਾਸਤ ਵੀ ਆ, ਜਿੱਦਾਂ ਸੰਤੋਖ ਸਿੰਘ
ਦੇ ਰੂਪ ਦੇ ਵਿੱਚ ਉਹਨਾਂ ਨੂੰ ਪਤਾ ਵੀ ਸਿੱਖ ਸਿਧਾਂਤ ਕੀ ਨੇ, ਸਿੱਖ ਸਿਧਾਂਤਾਂ ਦੇ ਮੁਤਾਬਕ ਕਿਵੇਂ ਇਹਨੂੰ ਮਨਾਇਆ ਜਾਣਾ, ਉਹ ਇਹਦੇ ਬਾਰੇ ਚੰਗੀ ਜਾਣਕਾਰੀ ਰੱਖਦੇ ਆ। ਤੇ ਮੈਂ ਤਾਂ ਇਹ ਬੇਨਤੀ ਕਰਾਂਗਾ ਅੱਜ ਤੋਂ ਬਾਅਦ ਆਪਾਂ ਚਾਹੇ 2 ਘੰਟੇ ਸਵੇਰੇ ਕੱਢੋ, 2 ਘੰਟੇ ਸ਼ਾਮ ਨੂੰ ਕੱਢੋ, ਦਸਵੰਧ ਕੱਢ ਦਿਓ ਸਮੇਂ ਦਾ। ਛੋਟੀਆਂ ਮੀਟਿੰਗਾਂ 10-10 ਬੰਦੇ ਆ, 15-15 ਮੀਟਿੰਗ ਦੀਆਂ ਬੰਦਿਆਂ ਦੀਆਂ ਮੀਟਿੰਗਾਂ ਘਰਾਂ ਵਿੱਚ ਬੀਬੀਆਂ ਜਾਣ, ਘਰ ਘਰ ਜਾ ਕੇ ਇਹ ਪ੍ਰਚਾਰ ਕਰਨ। ਆਪਾਂ ਕੋਈ ਮਟੀਰੀਅਲ ਦਿਆਂਗੇ ਛਾਪ ਕੇ ਜਿਹੜਾ ਘਰ ਘਰ ਪਹੁੰਚਾਇਆ ਜਾਊਗਾ। ਤੋ ਇਹਦੇ ਲਈ ਸਾਰਾ ਪ੍ਰੋਗਰਾਮ ਅਗਲਾ ਜਿਹੜਾ ਦਿੱਲੀ ਦਾ ਆ ਉਹ ਆ ਟੀਮ ਬੈਠੀ ਆ। ਮੈਂ ਤਾਂ ਰਾਣਾ ਸਾਹਿਬ ਨੂੰ ਤੁਸੀਂ ਵੀ ਸਹਿਯੋਗ ਦਿਓ, ਸਾਡਾ ਸਾਰੇ ਸਾਥ ਤਗੜੇ ਹੋ ਕੇ ਆਪਾਂ ਇਹ ਕੌਮ ਦਾ ਜਰਨੈਲ ਆ, ਕਿਸੇ ਇੱਕ ਦਾ ਤਾਂ ਹੈ ਨੀ, ਕੌਮ ਦਾ ਜਰਨੈਲ ਆ ਜਿਨ੍ਹਾਂ ਨੇ ਸਦਾ ਲਈ ਮੁਗਲ ਸਾਮਰਾਜ ਦਾ ਤਖ਼ਤ ਹੀ ਲਿਜਾ ਕੇ ਉੱਥੇ ਰੱਖ ਦਿੱਤਾ। ਤੇ ਇਸ ਕਰਕੇ ਮੈਂ ਵਿਸਥਾਰ ਵਿੱਚ ਨਾ ਜਾਵਾਂ ਤੇ ਮੈਂ ਤਾਂ ਉਹ ਬੇਨਤੀ ਕਰਨ ਵਾਸਤੇ ਆਇਆ ਕਿ ਵਧੀਆ ਮੌਕਾ ਮਿਲਿਆ, ਸਤਿਗੁਰ ਨੇ ਸਾਨੂੰ ਮੌਕਾ ਦਿੱਤਾ ਆ, ਇਹਨੂੰ ਬੜੇ ਸੁਚੱਜੇ ਢੰਗ ਨਾਲ ਦਿੱਲੀ ਵਾਲੇ ਨੂੰ ਦੱਸਣ ਦੀ ਕੀ ਲੋੜ ਆ ਜੀ, ਇਹਨਾਂ ਦਾ ਬੜੇ ਵੱਡੇ ਸਮਾਗਮ ਕਰਕੇ ਵਿਖਾਏ ਨੇ। ਤੇ ਇਹਦੇ ਲਈ ਤੁਸੀਂ ਸਾਰੇ ਇਕੱਠੇ ਹੋ ਗਏ, ਦਿਲਾਂ ਦੀ ਨੇੜਤਾ ਵੀ ਕਰ ਲਓ ਤੇ ਸਿਰਾਂ ਦੀ ਨੇੜਤਾ ਵੀ ਕਰ ਲਓ। ਕੋਈ ਛੋਟੀਆਂ ਮੋਟੀਆਂ ਗੋਲੇ ਸਿੱਕਵੇ ਖਤਮ ਕਰਕੇ ਦਿਲਾਂ ਦੀ ਨੇੜਤਾ, ਸਿਰਾਂ ਦੀ ਨੇੜਤਾ ਕਰਕੇ ਤੇ ਆਪਾਂ ਇਸ ਨੂੰ ਬਹੁਤ ਵੱਡਾ ਸਮਾਗਮ। ਮੈਂ ਇੱਕ ਬੇਨਤੀ ਕੀਤੀ ਆ ਕਿ ਦਿੱਲੀ ਤੋਂ ਬਾਅਦ ਅਗਲਾ ਜਿਹੜਾ ਉਹ ਕਰਨਾਲ ਜਿਹੜਾ ਹਰਿਆਣੇ ਵਾਲੇ ਜਿਹੜੀ ਸੰਗਤ ਆ ਉਹ ਇੱਥੋਂ ਦਿੱਲੀ ਤੋਂ ਲੈ ਕੇ ਜਾਣਗੇ, ਉਹ ਪਟਿਆਲੇ ਤੱਕ, ਪਟਿਆਲੇ ਤੋਂ ਬਾਅਦ ਅਸੀਂ ਪੰਜਾਬ ਚ ਲੈ ਜਾਣਗੇ। ਇਹਦੇ ਲਈ ਤੁਸੀਂ ਕੀ ਪ੍ਰੋਗਰਾਮ ਵੇਖਣਾ, ਇਹਦੇ ਲਈ ਜੋ ਸਾਡੀ ਡਿਊਟੀ ਲਾਓਗੇ ਅਸੀਂ ਵੀ ਹਾਜ਼ਰ ਹਾਂ। ਮੈਂ ਫੇਰ ਸਾਰੀ ਸੰਗਤ ਆ ਜਿੰਨੇ ਵੱਖ ਵੱਖ ਇਲਾਕਿਆਂ ਚੋਂ ਆਏ ਨੇ, ਲੀਡਰ ਸਾਹਿਬਾਨ ਦਾ, ਸੀਨੀਅਰ ਆਪਣੇ ਬਜ਼ੁਰਗਾਂ ਦਾ, ਨੌਜਵਾਨਾਂ ਦਾ, ਮੈਂ ਦਿਲੋਂ ਧੰਨਵਾਦ ਕਰਦਾ ਕਿ ਬੜਾ ਉਤਸ਼ਾਹ ਵਿਖਾਇਆ। ਮੈਨੂੰ ਜਜ਼ਬਾ ਨਜ਼ਰ ਆਉਂਦਾ, ਚਿਹਰੇ ਦੱਸ ਰਹੇ ਨੇ ਸਾਰਿਆਂ ਦੇ ਕਿ ਇਹ ਪ੍ਰੋਗਰਾਮ ਆਲੀਸ਼ਾਨ ਹੋਊਗਾ ਔਰ ਇੱਕ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਜਾਊਗਾ। ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਗਈਆਂ ਤੇ ਬਹੁਤ ਸਾਰੀਆਂ ਕਿਤਾਬਾਂ ਇਹਦੇ ਤੋਂ ਬਾਅਦ ਲਿਖੀਆਂ ਜਾਣਗੀਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਭਾਵੇਂ ਕਿਤਾਬਾਂ ਬਾਅਦ ਦੇ ਵਿੱਚ ਦੁਨੀਆਂ ਸਾਰੀ ਜਗ੍ਹਾ ਜਾਏਗਾ ਪਰ ਦਿੱਲੀ ਔਰ ਉਸਦੇ ਆਸ ਪਾਸ ਦੇ ਲੋਕਾਂ ਦੇ ਲਈ ਸਰਦਾਰ ਜੱਸਾ ਸਿੰਘ ਰਾਮਗੜੀਆ ਦੀ ਜੀਵਨੀ ਬਾਰੇ, ਉਹਨਾਂ ਦੇ ਇਤਿਹਾਸ ਬਾਰੇ ਪੰਜਾਬੀ ਔਰ ਹਿੰਦੀ ਦੇ ਵਿੱਚ ਬਹੁਤ ਖੂਬਸੂਰਤ ਔਰ ਬਹੁਤ ਬਿਹਤਰੀਨ ਲਿਖਾਰੀ ਕੋਲ ਲਿਖਵਾ ਕੇ ਔਰ ਕਾਗਜ਼ ਬੜਾ ਵਧੀਆ ਲਵਾਉਣਾ ਤਾਂ ਕਿ ਉਹ ਲੋਕੀ ਆਪਣੇ ਟੇਬਲ ਦੇ ਉੱਤੇ ਉਸ ਕਿਤਾਬਚੇ ਨੂੰ ਰੱਖ ਕੇ ਜਿਹੜੇ ਵੀ ਆਵੇ ਤੇ ਉਹਨਾਂ ਦੀ ਜੀਵਨੀ ਬਾਰੇ ਪੜ੍ਹ ਸਕੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਜੀ ਨੇ, ਜਿਹਨਾਂ ਦੇ ਦਰਸ਼ਨ ਤਕਰੀਬ ਮੈਂ ਰੋਜ਼ ਸਵੇਰੇ ਕਰ ਲੈਂਦਾ। ਦਰਬਾਰ ਸਾਹਿਬ, ਮੈਂ ਕੋਈ ਐਸਾ ਹੋਰ ਅਕਾਲੀ ਲੀਡਰ, ਇਹਨਾਂ ਦੇ 2-4 ਸਾਥੀ ਹੋਰ ਜ਼ਰੂਰ ਨਾਲ ਵੇਖਦਾ। ਕਈ ਸਾਲਾਂ ਤੋਂ ਇਹ ਜਿਹੜੇ ਅੰਮ੍ਰਿਤ ਵੇਲੇ ਸੇਵਾ ਕਰ ਰਹੇ ਹਨ, ਮੈਂ ਸਮਝਦਾ ਬੜੀ ਵੱਡੀ ਬਖਸ਼ਿਸ਼ ਹੋਵੇ ਗੁਰੂ ਦੀ, ਕੋਈ ਕਰ ਸਕਦਾ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਇਸ ਮੌਕੇ ਤੇ ਉਹ ਆਪਣੇ ਵਿਚਾਰ ਰੱਖਣ। ਅੱਜ ਦੀ ਇਸ ਵਿਸ਼ੇਸ਼ ਇਕੱਤਰਤਾ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਨਾ ਸਾਹਿਬ, ਸਰਦਾਰ ਮਨਜੀਤ ਸਿੰਘ ਜੀ, ਜੀ ਕੇ ਸਾਹਿਬ, ਪੰਜਾਬ ਦੇ ਜਰਨੈਲ ਡਾਬਰੀਆ ਸਾਹਿਬ, ਮੇਰਾ ਵੀਰ ਰਾਣਾ ਜੀ, ਬੀਬੀ ਰਣਜੀਤ ਕੌਰ ਜੀ, ਅਤੇ ਹੋਰ ਜਿੰਨੇ ਵੀ ਮਠਾਲੂ ਸਾਹਿਬ ਔਰ ਜਿੰਨੇ ਵੀ ਦਿੱਲੀ ਨਿਵਾਸੀ, ਬਹੁਤ ਹੀ ਸਤਿਕਾਰ ਤੇ ਪ੍ਰਤਿਸ਼ਠ ਵਿਅਕਤੀ, ਆਪਣੇ ਸਮੇਂ ਚੋਂ ਸਮਾਂ ਕੱਢ ਕੇ ਅੱਜ ਇਸ ਇਕੱਤਰਤਾ ਵਿਸ਼ੇਸ਼ ਸੰਬੋਧਿਤ ਕਰ ਰਹੇ ਹੋ, ਬੜੇ ਸਤਿਕਾਰ ਦੇ ਅਰਥ ਨਾਲ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਪਹਿਲਾਂ ਸਤਿਕਾਰ ਜੀ ਨੂੰ ਸਰਨਾ ਸਾਹਿਬ ਨੇ ਅਤੇ ਗਾਬਰੀਆ ਸਾਹਿਬ ਨੇ ਬੜੇ ਵਿਸਥਾਰ ਦੇ ਨਾਲ ਤੁਹਾਡੇ ਨਾਲ ਅੱਜ ਦੇ ਇਸ ਵਿਸ਼ੇਸ਼ ਏਜੰਡੇ ਨੂੰ ਡਿਸਕਸ ਕੀਤਾ। ਮੁੱਖ
एजेंडा और मुख्य विषय एकत्रता तो यही है कि पंथ के महान जरनैल सूरवीर योधे महाराजा जत्था सिंह रामगढ़िया साहब की जी 300 साल जन्म शताब्दी आ रही है 5 मई को इनू आप खालसा पंथ वालों समुचे तौर उ जिहड़ा प्रोग्राम पिछले दिन गुरद्वारा आलम जी जो इतिहासक स्थान है साडे लुधियाने दे लागे दसवें पातशाह का चरण छोह प्राप्त है उत्थे प्रधान साहब ने गाबड़िया साहब ने इन्हां दे समुचे भाईचारे रामगढ़िया भाईचारे की मीटिंग ली और मीटिंग दे विच इह गल सारी समुचे तौर ते फाइनल होई मता पास होया कि महाराजा जत्था सिंह रामगढ़िया साहब की जी 300 साल जन्म शताब्दी है ਤੁਹਾਡੇ ਸਾਰਿਆਂ ਦੇ ਵੱਡੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਬੜੇ ਵਿਸ਼ਾਲ ਤੇ ਵੱਡੇ ਪੱਧਰ ਉੱਤੇ ਪਹਿਲਾਂ ਮਨਾਈਆਂ ਗਈਆਂ ਸ਼ਤਾਬਦੀਆਂ ਤੋਂ ਹੀ ਵਧੀਆ ਢੰਗ ਦੇ ਨਾਲ ਇਹਨੂੰ ਸੈਲੀਬ੍ਰੇਟ ਕਰਾਂਗੇ ਸ਼ਤਾਬਦੀ ਨੂੰ ਬੜੇ ਸ਼ਰਧਾ ਹਰਸ਼ੋ ਰਾਤ ਉਤਸ਼ਾਹ ਦੇ ਨਾਲ ਜਿਹੜਾ ਮਨਾਵਾਂਗੇ ਔਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਗਾਬੜੀਆ ਸਾਹਿਬ ਨੇ ਦੱਸਿਆ ਕਿ ਪੰਥ ਨੇ ਬਹੁਤ ਵੱਡੀਆਂ ਪਿਛਲੇ ਦਿਨਾਂ ਵਿੱਚ ਜਿੰਨੇ ਕੁ ਆਪਾਂ ਇੱਥੇ ਬੈਠੇ ਹਾਂ ਉਮਰ ਦਰਾਜ ਦੇ ਹਿਸਾਬ ਨਾਲ ਆਪ ਆਪਣਾ ਦੇਖਾ ਚੌਖਾ ਕਰ ਲਈਏ ਬਹੁਤਿਆਂ ਨੇ ਬਹੁਤ ਜ਼ਿਆਦਾ ਪੰਥ ਵੱਲੋਂ ਮਨਾਈਆਂ ਗਈਆਂ ਸ਼ਤਾਬਦੀਆਂ 'ਚ ਆਪਣਾ ਬਣਦਾ ਯੋਗਦਾਨ ਵੀ ਪਾਇਆ ਅਤੇ ਗੁਰੂ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਵੀ ਬਣੇ ਔਰ ਜਿੱਥੋਂ ਤੱਕ ਤੁਹਾਡਾ ਦਿੱਲੀ ਨਿਵਾਸੀਆਂ ਦਾ ਸੰਬੰਧ ਹੈ ਇਹਦਾ ਤਾਂ ਇਤਿਹਾਸ ਵਿੱਚ ਵੀ ਵਰਣਨ ਆ ਗਿਆ ਕਿ ਬੰਗ ਕੇ ਬੰਗਾਲੀ ਫਰੰਗ ਕੇ ਫਰੰਗਾਂ ਵਾਲੀ ਦਿੱਲੀ ਕੇ ਦਿਲ ਵਾਲੀ ਤੇਰੀ ਯਾਦਾਂ ਮੈਂ ਚੱਲਦਾ ਹੈ ਤੁਸੀਂ ਉਸ ਅਕਾਲਪੁਰ ਵਾਹਿਗੁਰੂ ਭੈ ਭਾਂਡ ਵਿੱਚ ਰਹਿਣ ਵਾਲੇ ਔਰ ਉਹਦੇ ਦਿੱਤੇ ਹੋਏ ਜੋ ਰੁਜ਼ਗਾਰ ਹੈ ਜੋ ਸਾਨੂੰ ਜਿਸ ਤਰ੍ਹਾਂ ਵਿੱਧ ਦਿੱਤੀ ਪਰਮੇਸ਼ਰ ਨੇ ਉਹਦੇ ਬੱਚਿਆਂ ਦਾ ਆਪਣਾ ਪਰਿਵਾਰਾਂ ਦਾ ਜੀਵਨ ਬਸਰ ਕਰਨ ਵਾਲੇ ਪਰਮੇਸ਼ਰ ਦੀ ਭੈ ਭਾਂਡ ਵਿੱਚ ਰਹਿਣ ਵਾਲੇ ਹੋ ਔਰ ਗੁਰੂ ਸਾਹਿਬ ਦੇ ਚਰਨਾਂ ਨਾਲ ਹਮੇਸ਼ਾ ਜੁੜੇ ਹੋ ਕਿਉਂਕਿ ਅਸੀਂ ਵੀ ਅੱਜ ਕੱਲ੍ਹ ਮੀਡੀਆ ਦਾ ਯੁੱਗ ਹੈ ਇੱਥੋਂ ਦੋ ਸਥਾਨਾਂ ਤੋਂ ਸ਼ੀਰਗਾ ਸਾਹਿਬ ਅਤੇ ਬੰਡਾ ਸਾਹਿਬ ਤੋਂ ਰੋਜ਼ਾਨਾ ਲਾਈਵ ਹੁੰਦਾ ਗੁਰਬਾਣੀ ਦਾ ਉਹਦੇ ਵੇਖੀਦਾ ਕਿ ਅਥਾਹ ਸੰਗਤਾਂ ਜਿਹੜੀਆਂ ਸਵੇਰੇ ਰਾਤ ਤਕਰੀਬਨ 12-1 ਵਜੇ ਤੋਂ ਲੈ ਕੇ ਸਾਰੀ ਰਾਤ ਹੀ ਲਗਾਤਾਰ ਆਪਣਾ ਸਮਾਂ ਕੱਢ ਕੇ ਗੁਰੂ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਬਣਦੇ ਸੇਵਾ ਸਾਜ ਵੀ ਭਰਦੇ ਆ ਇਹ ਸੁਭਾਗ ਸਮੇਂ ਤਾਂ ਹੀ ਨਸੀਬ ਹੁੰਦੇ ਆ ਜੇ ਬਹੁਤ ਵੱਡੇ ਅਕਾਲ ਗੁਰੂ ਨਾਲ ਬਖਸ਼ਿਸ਼ ਹੋਵੇ ਤਾਂ ਵੈਸੇ ਵੀ ਹੁੰਦੇ ਕਿਉਂਕਿ ਠੀਕ ਹੈ ਕਿ ਤੁਸੀਂ ਮੈਨੂੰ ਇਹ ਗੱਲ ਦਾ ਭਰੋਸਾ ਵਿਸ਼ਵਾਸ ਹੈ ਕਿ ਦਿੱਲੀ 'ਚ ਆਪਣੇ ਜਿੰਨੇ ਕੁ ਸਿੱਖ ਪਰਿਵਾਰ ਰਹਿੰਦੇ ਆ ਮਹਾਰਾਜ ਸਾਹਿਬ ਦੀ ਕਿਰਪਾ ਸਾਰੇ ਸਮਰੱਥ ਨੇ ਹਰ ਪੱਖ ਤੋਂ ਬਹੁਤ ਕੁਝ ਕਰ ਸਕਦੇ ਹੋ ਜਿੰਦਾ ਦਿਲੀ ਦੇ ਜਿਹੜੇ ਪ੍ਰਤੀਕ ਹੋ ਇਹ ਸ਼ਤਾਬਦੀ ਜਿਹੜੀ ਅੱਜ ਆਪਣੇ ਸਾਹਮਣੇ ਆਈ ਹੈ ਮਹਾਰਾਜ ਜਗਤ ਸਿੰਘ ਰਾਮਗੜੀਆ ਸਾਹਿਬ ਦੀ 300 ਸਾਲ ਜਨਮ ਸ਼ਤਾਬਦੀ ਇਹਦਾ ਪ੍ਰੋਗਰਾਮ ਪਿਛਲੇ ਦਿਨ ਫਤਿਹਗੜ੍ਹ ਸਾਹਿਬ ਜਿਹੜੀ ਸ਼ਾਮ ਕਮੇਟੀ ਪ੍ਰਧਾਨ ਸਾਹਿਬ ਨੇ ਹਰਜਿੰਦਰ ਸਿੰਘ ਜੀ ਧਾਮੇ ਐਡਵੋਕੇਟ ਸਾਹਿਬ ਜਿਹੜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਨੇ ਗਾਬੜੀਆ ਸਾਹਿਬ ਦੇ ਇਹਨਾਂ ਸਾਰੇ ਸੱਜਣਾਂ ਦੇ ਰਾਇ ਦੇ ਨਾਲ ਇੱਕ ਸਬ ਕਮੇਟੀ ਬਣਾਈ ਇਹ ਸਾਰੇ ਪ੍ਰੋਗਰਾਮ ਨੂੰ ਸਹੀ ਢੰਗ ਦੇ ਨਾਲ ਉਸਾਰੂ ਢੰਗ ਦੇ ਨਾਲ ਚਲਾਉਣ ਵਾਸਤੇ ਔਰਗਨਾਈਜ਼ ਕਰਨ ਵਾਸਤੇ ਸਿੱਖ ਸੰਗਤਾਂ ਦਾ ਸਹਿਯੋਗ ਲੈਣ ਵਾਸਤੇ ਔਰ ਨਿਯਮਬੱਧ ਕਰਨ ਵਾਸਤੇ ਜਿਹੜੀ ਸਬ ਕਮੇਟੀ ਬਣਾਈ ਉਹਦੀ ਵਿਸ਼ੇਸ਼ ਇਕੱਤਰਤਾ ਪਿਛਲੇ ਦਿਨ ਫਤਿਹਗੜ੍ਹ ਸਾਹਿਬ ਹੋਈ ਉਹਦੇ ਵਿੱਚ ਫਿਰ ਆ ਸਾਰਾ 3 ਦਿਨ ਦਾ ਪ੍ਰੋਗਰਾਮ ਜਿਹੜਾ 3, 4 ਤੇ 5 ਵਿਸ਼ੇਸ਼ ਤੌਰ ਤੇ ਚੱਲਣੇ ਸਮਾਗਮ ਵੱਡੇ ਜਿਹੜਾ ਉਸ ਤੋਂ ਵੱਡਾ ਜਿਹੜਾ ਪ੍ਰੋਗਰਾਮ ਸਾਰੇ ਪ੍ਰੋਗਰਾਮਾਂ ਦੇ ਵਿੱਚੋਂ ਉਹ ਹੈ ਕਿ ਨਗਰ ਕੀਰਤਨ ਜਸਾ ਸਿੰਘ ਰਾਮਗੜੀਆ ਸਾਹਿਬ ਦੇ ਖਾਲਸਾ ਮਾਰਚ ਦੇ ਤੌਰ ਤੇ ਦਿੱਲੀ ਤੋਂ ਆਰੰਭ ਕੀਤਾ ਜਾਵੇ ਔਰ ਉਹਨੂੰ ਦਿੱਲੀ ਤੇ ਦਿੱਲੀ ਸਮਾਂ ਹਰਿਆਣਾ ਪੰਜਾਬ 'ਚ ਸਿੱਖ ਸੰਗਤਾਂ ਦੇ ਦਰਸ਼ਨ ਤਾਰੇ ਗੁਰੂ ਸਾਹਿਬ ਦੇ ਕਰਾਉਂਦਿਆਂ ਹੋਇਆ 4 ਤਰੀਕ ਰਾਤ ਨੂੰ ਅਕਾਲ ਤਖਤ ਸਾਹਿਬ ਦੇ ਇਹਦੇ ਸਮਰਪਣ ਹੋਣਾ ਔਰ 4 ਤਰੀਕ ਰਾਤ ਦਾ ਸਾਰੀ ਰਾਤ ਦਾ ਪ੍ਰੋਗਰਾਮ ਬਹੁਤ ਵਧੀਆ ਢਾਡੀ ਦਰਬਾਰ ਕ੍ਰਿਸ਼ਨ ਦਰਬਾਰ ਕਵੀ ਦਰਬਾਰ ਔਰ ਰਾਗ ਦਰਬਾਰ ਸਾਰੇ ਪ੍ਰੋਗਰਾਮ ਸਾਰੀ ਰਾਤ ਚੱਲਣਗੇ ਨਿਰੰਤਰ ਚੱਲਣੇ ਔਰ ਅਗਲਾ ਜਿਹੜਾ 5 ਦਿਨ ਦਾ 5 ਤਰੀਕ ਦਾ ਪ੍ਰੋਗਰਾਮ 5 ਮਈ ਦਾ ਵਿਸ਼ੇਸ਼ ਦਿਨ ਹੈ ਜਿਹੜਾ ਰਾਮਗੜੀਆ ਸਾਹਿਬ ਦੇ ਜਨਮ ਨਾਲ ਸੰਬੰਧਿਤ ਹੈ ਉਹ ਦਿਨ ਮੰਡੀ ਸਾਹਿਬ ਦੀਵਾਨ ਹਾਲ ਜਿਹੜਾ ਦਰਬਾਰ ਸਾਹਿਬ ਸਤਿਗੁਰ ਸ੍ਰੀ ਹਰਿਮੰਦਰ ਸਾਹਿਬ ਉੱਥੇ ਬਹੁਤ ਵੱਡਾ ਪ੍ਰੋਗਰਾਮ ਸਾਰਾ ਦਿਨ ਚੱਲੇਗਾ ਜਿਹਦੇ ਢਾਡੀ ਦਰਬਾਰ ਵੀ ਹੋਣਾ ਰਾਗੀ ਦਰਬਾਰ ਵੀ ਹੋਣਾ ਨਾਲ ਦੀ ਨਾਲ ਜਿਹੜੇ ਪੰਥ ਦੇ ਮਹਾਨ ਸ਼ਖਸੀਅਤਾਂ ਨੇ ਉਹਨਾਂ ਨੇ ਸੰਗਤਾਂ ਦੇ ਦਰਸ਼ਨ ਕਰਦੇ ਤੇ ਆਪਣੇ ਵਿਚਾਰ ਰੱਖਣੇ ਆ ਸ਼ਾਮ ਨੂੰ ਤਕਰੀਬਨ 3-4 ਵਜੇ ਤੱਕ ਉਹਦੀ ਸਮਾਪਤੀ ਹੋਣੀ ਹੈ ਸੋ ਉਹ 2 ਦਿਨ ਦਾ ਪ੍ਰੋਗਰਾਮ ਜਿਹੜਾ ਉੱਥੇ ਤੇ ਹਾਜ਼ਰੀ ਭਰਨੀ ਹੈ
ਤੁਹਾਨੂੰ ਖੁੱਲੇ ਤੌਰ ਤੇ ਪ੍ਰਧਾਨ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਿਨੇਮਰ ਬੇਨਤੀ ਹੈ ਕਿ ਭਾਵੇਂ ਤੁਸੀਂ ਨਗਰ ਕੀਰਤਨ ਚ ਵੀ ਹਾਜ਼ਰੀ ਪੰਨੀਆਂ ਤਿਆਰੀਆਂ ਕਰਨੀਆਂ ਬਹੁਤ ਜ਼ਿੰਮੇਵਾਰੀਆਂ ਤੁਹਾਡੇ ਮੋਢਿਆਂ ਤੇ ਪਰ ਨਾਲ ਦੇ ਨਾਲ ਪਰਿਵਾਰਾਂ ਸਮੇਤ ਸਮਾਂ ਕੱਢ ਕੇ ਦੋ ਦਿਨ ਬਾਅਦ ਹਰਿਮੰਦਰ ਸਾਹਿਬ ਦੇ ਗੁਰੂ ਰਾਮਦਾਸ ਪਾਸ਼ਾ ਦੇ ਚਰਨੇ ਪਰਸੋ ਔਰ ਉੱਥੇ ਹਾਜ਼ਰੀ ਭਰ ਕੇ ਇਸ ਵੱਡੇ ਪ੍ਰੋਗਰਾਮ ਦੀ ਵਿਸ਼ਾਲਤਾ ਦੇ ਵਿੱਚ ਹਿੱਸਾ ਪਾ ਕੇ ਆਪਣਾ ਯੋਗਦਾਨ ਪਾ ਕੇ ਜੱਸਾ ਸਿੰਘ ਰਾਮਗੜੀਆ ਸਾਹਿਬ ਦੇ ਦੀਆਂ ਖੁਸ਼ੀਆਂ ਵਿਲੋ ਔਰ ਗੁਰੂ ਸਾਹਿਬ ਦੇ ਖੁਸ਼ੀਆਂ ਦੇ ਵੀ ਆਪਾਂ ਪਾਤਰ ਬਣੇ ਹਾਂ ਕਿਉਂਕਿ ਬਹਾਨਾ ਹੀ ਹੁੰਦਾ ਇਸ ਬਹਾਨੇ ਸੰਗਤ ਹੋ ਜਾਣ ਤੇ ਬਹੁਤ ਵੱਡੀ ਖੁਸ਼ੀ ਤੇ ਖੁਸ਼ ਨਸੀਬੀ ਵਾਲੀ ਗੱਲ ਹੈ ਸੋ ਜਿਹੜਾ ਨਗਰ ਕੀਰਤਨ ਇੱਥੋਂ ਅੱਜ ਕਮੇਟੀ ਫਾਰਮ ਕੱਢ ਕੇ ਸਾਬ ਕਮੇਟੀ ਜਿਹੜੀ ਜਿਤਨਾ ਦਾ ਸਰਨਾ ਸਾਹਿਬ ਨੇ ਕਿਹਾ ਉਹ ਛੋਟੀ ਬਣਾ ਲਓ ਪੰਜ ਦਸ ਪੰਦਰਾਂ ਵੀਹ ਬੰਦੇ ਜਿਹਨਾਂ ਤੋਂ ਸੂਟ ਕਰਦਾ ਮੇਨ ਮੇਨ ਬੰਦੇ ਹੈ ਠੀਕ ਹੈ ਕਿ ਭਾਵਨਾ ਹੁੰਦੀ ਹੈ ਕਿ ਸਾਰੇ ਚਾਹੁੰਦੇ ਹੁੰਦੇ ਮੈਂ ਕਮੇਟੀ ਵਿਸ਼ੇਸ਼ ਮੈਨੂੰ ਥਾਂ ਮਿਲੇ ਪਰ ਮੈਂ ਇੱਕ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਦਾ ਮਾਹੌਲ ਜਿਹੜੇ ਮਾਹੌਲ ਚ ਆਪਾਂ ਵੀ ਚੱਲ ਰਹੇ ਹਾਂ ਇਸ ਮਾਹੌਲ ਚ ਮਾਇਆ ਪੱਖੋਂ ਵੀ ਕੋਈ ਨਾ ਕੋਈ ਆਪਣਾ ਬਣਦਾ ਯੋਗਦਾਨ ਕਿਸੇ ਨਾ ਕਿਸੇ ਕਾਰਜ ਵਿੱਚ ਪਾ ਸਕਦਾ ਜਿਵੇਂ ਜ਼ਿਆਦਾ ਤੇ ਵੀ ਕੋਈ ਦਾਨ ਪੁੰਨ ਕਰਨੀ ਪਏ ਤੇ ਉਹ ਵੀ ਕਰ ਸਕਦਾ ਪਰ ਸਭ ਤੋਂ ਔਖਾ ਜਿਹੜਾ ਵਿਸ਼ੇਸ਼ ਹੈ ਉਹ ਸਮਾਂ ਕੱਢਣਾ ਹੁੰਦਾ ਸਮਾਂ ਕੱਢ ਕੇ ਕਿਸੇ ਵਾਸਤੇ ਇੱਕ ਦਿਨ ਦੋ ਦਿਨ ਤਿੰਨ ਦਿਨ ਲਾਉਣੇ ਬਹੁਤ ਔਖੇ ਆ ਖਾਸ ਤੌਰ ਤੇ ਜਿਹੜੇ ਪਰਿਵਾਰਾਂ ਵਾਲੇ ਵੱਡੇ ਵੱਡੇ ਰੁਜ਼ਗਾਰ ਵਾਲੇ ਨੇ ਉਹਨਾਂ ਵਾਸਤੇ ਮੁਸ਼ਕਲ ਹੈ ਪਰ ਜਿੰਨਾ ਵੀ ਤੁਸੀਂ ਵੱਧ ਤੋਂ ਵੱਧ ਸਮਾਂ ਦੇ ਕੇ ਇਸ ਪ੍ਰੋਗਰਾਮ ਦੀ ਸ਼ਮੂਲੀਅਤ ਕਰ ਸਕੋ ਤੁਹਾਡਾ ਸਾਰਿਆਂ ਦਾ ਜਲਦੀਆਂ ਘਰ ਆਇਆ ਤੇ ਧੰਨਵਾਦ ਹੋਵੇਗਾ ਸਮਾਂ ਵੀ ਕੱਢੋ ਔਰ ਏਡੇ ਸੋਹਣੇ ਸੁਚੇਜੇ ਢੰਗ ਦੇ ਨਾਲ ਲਿਖੋ ਪਹਿਲਾਂ ਜਿਹੜਾ ਸਬ ਕਮੇਟੀ ਚੋਂ ਤੋਂ ਪ੍ਰੋਗਰਾਮ ਪਾਸ ਹੋਇਆ ਨਗਰ ਕੀਰਤਨ ਦਾ ਉਹ ਸੀਗਾ ਸ਼ਹੀਦਗੜ੍ਹ ਸਾਹਿਬ ਤੋਂ ਆਰੰਭ ਹੋਏਗਾ ਔਰ ਲਾਲਗੜ੍ਹ ਤੋਂ ਹੁੰਦਾ ਹੋਇਆ ਬਾਰੇ ਬਾਰ ਰਿੰਗ ਰੋਡ ਦਾ ਜਿਹੜਾ ਰੋਡ ਫਾਈਨਲ ਹੋਊਗਾ ਦਿੱਲੀ ਵਾਲਿਆਂ ਵੱਲੋਂ ਉੱਥੋਂ ਹੋ ਕੇ ਤੇ ਪੰਜਾਬ ਹਰਿਆਣਾ ਐਂਟਰ ਕਰ ਜਾਵੇਗਾ ਪਰ ਬਾਅਦ ਦੇ ਵਿੱਚ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਫੋਨ ਆਇਆ ਇੱਥੋਂ ਦਿੱਲੀ ਹਰਿਓਦਣ ਸ਼ਾਇਦ ਤੁਹਾਡੇ ਵਿੱਚੋਂ ਕੁਛ ਸਿਸਟਮ ਮਿਲੇ ਹੋਣ ਉਹਨਾਂ ਨੂੰ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਪਾਂ ਇਹਨੂੰ ਘੱਟੋ ਘੱਟ ਦੋ ਜਾਂ ਤਿੰਨ ਦਿਨ ਦੀ ਦਿੱਲੀ ਸਟੇਅ ਕਰਾਓ ਦੋ ਰਾਤਾਂ ਜਾਂ ਤਿੰਨ ਰਾਤਾਂ ਇੱਥੋਂ ਦੀ ਸੰਗਤ ਦੀ ਮੰਗ ਹੈ ਦੋ ਦਿਨ ਜਿਹੜਾ ਤੁਹਾਨੂੰ ਰੋਡ ਮਿਲਦਾ ਜਾਂ ਇੱਕ ਦਿਨ ਦੋ ਦਿਨ ਜਿੰਨਾ ਤੁਹਾਨੂੰ ਸੂਟ ਕਰਦਾ ਉਹ ਤੁਸੀਂ ਪ੍ਰੋਗਰਾਮ ਫਾਈਨਲ ਕਰ ਲਏ ਤੇ ਉਹਦੇ ਮੁਤਾਬਕ ਜਿਸ ਤਰ੍ਹਾਂ ਦਾ ਤੁਸੀਂ ਕਹੋਗੇ ਆਰੰਭ ਉਸੇ ਤਰ੍ਹਾਂ ਹੋਊਗਾ ਕਿਉਂਕਿ ਜਿੱਦਾਂ ਦਾ ਜਿੱਦਾਂ ਦੀ ਆਰੰਭਤਾ ਕਰੋਗੇ ਆਗਾਜ਼ ਦੇ ਮੁਤਾਬਕ ਇੰਜਾਮ ਹੋਣਾ ਹੁੰਦਾ ਅਗਲੀ ਸਮਾਪਤੀ ਜਿਹੜੀ ਹੈ ਸਮੁੱਚਾ ਰਿਸਪੋਂਸ ਜਿਹੜਾ ਤੁਸੀਂ ਆਪਾਂ ਥੋੜੇ ਦਿਨ ਪਹਿਲਾਂ ਹੀ ਗੁਰੂ ਨਾਨਕ ਸਾਹਿਬ ਦੀ 550 ਸਾਲਾ ਸ਼ਤਾਬਦੀ ਮਨਾ ਕੇ ਹਰੇ ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਨਨਕਾਣਾ ਸਾਹਿਬ ਤੋਂ ਇੱਕ ਨਗਰ ਕੀਰਤਨ ਆਰੰਭ ਕਰਕੇ ਲਿਆਂਦਾ ਔਰ ਹੈਰਾਨ ਹੋ ਗਏ ਜਿੱਦਣ ਅਸੀਂ ਬਾਰਡਰ ਕ੍ਰੈਸ ਕੀਤਾ ਤਕਰੀਬਨ ਪੌਣੇ ਤਿੰਨ ਦਾ ਸ਼ਾਮ ਦਾ ਟਾਈਮ ਹੋ ਗਿਆ ਸੀ ਕਿਉਂਕਿ ਉੱਥੇ ਕਈ ਸਮੱਸਿਆ ਆਈਆਂ ਨੂੰ ਸਰ ਕਰਦਿਆਂ ਕਰਦਿਆਂ ਅਖੀਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆਪਾਂ ਨਗਰ ਕੀਰਤਨ ਲੈ ਕੇ ਨਨਕਾਣਾ ਸਾਹਿਬ ਤੋਂ ਅਰਦਾਸ ਕਰਕੇ ਤੁਰ ਪਏ ਬਾਰਡਰ ਲੰਘ ਗਿਆ ਤਕਰੀਬਨ ਸ਼ਾਮ ਦਾ 3 ਵਜੇ ਦਾ ਟਾਈਮ ਹੋ ਗਿਆ ਹਰਿਮੰਦਰ ਸਾਹਿਬ ਦਾ ਤੇ ਬਾਰਡਰ ਅਟਾਰੀ ਬਾਰਡਰ ਵਾਹਗਾ ਬਾਰਡਰ ਦਾ ਕੇਵਲ 29 ਕਿਲੋਮੀਟਰ ਦਾ ਫਾਸਲਾ ਆਪਸ ਵਿੱਚ ਕੇਵਲ 29 ਕਿਲੋਮੀਟਰ ਤੁਸੀਂ ਹੈਰਾਨ ਹੋ ਕੇ 3 ਵਜੇ ਉੱਥੋਂ ਤੁਰਿਆ ਤੇ ਸਵੇਰੇ 6 ਵਜੇ ਸਤਿਗੜ੍ਹ ਜਿਹੜੇ ਮੰਦਰ ਸਾਹਿਬ ਅਗਲੇ ਦਿਨ ਪਹੁੰਚਿਆ 25 ਕਿਲੋਮੀਟਰ ਦਾ ਫਾਸਲਾ ਕੋਈ ਮੇਰੇ ਖਿਆਲ ਸਾਹਿਬ ਉਸ ਇਲਾਕੇ ਦਾ ਕੋਈ ਪਿੰਡ ਕੋਈ ਪਰਿਵਾਰ ਅਜਿਹਾ ਨੇ ਜਿਹੜਾ ਸਾਡੇ ਹਾਲਾ ਮੀਂਹ ਵੀ ਸਾਰੀ ਰਾਤ ਪੈਂਦਾ ਰਿਹਾ ਉਦੋਂ ਕਿਨ ਮਿੰਟ ਮੀਂਹ ਚੱਲਦਾ ਰਿਹਾ ਉਹ ਚੱਲਦੀ ਬਰਸਾਤ ਦੇ ਵਿੱਚ ਵੀ ਇਲਾਕੇ ਦੇ ਜਿਹੜੇ ਲਾਗੇ ਲਾਗੇ ਪਿੰਡ ਨੇ ਦੂਰ ਦੂਰ ਤੱਕ ਪਰਿਵਾਰਾਂ ਸਮੇਤ ਸੰਗਤਾਂ ਸਾਰੀ ਰਾਤ ਇੰਤਜ਼ਾਰ ਕਰਦੇ ਰਹੀਆਂ ਮਹਾਰਾਜ ਸਾਹਿਬ ਦਰਸ਼ਨਦਾਰੀ ਕਰਨ ਨੂੰ ਮਹਾਂ ਜੀ ਉਤਸ਼ਾਹ ਸੀ ਕਿ ਗੁਰੂ ਨਾਨਕ ਸਾਹਿਬ ਆਪ ਇਸ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਆ ਇਹੋ ਜਿਹਾ ਉਤਸ਼ਾਹ ਫਿਰ ਉਸ ਤੋਂ ਬਾਅਦ ਸਾਡੇ ਪ੍ਰਬੰਧਕਾਂ ਦੀ ਮਜਬੂਰੀ ਬਣ ਗਈ ਕਿ ਅਗਲਾ ਦਿਨ ਜੋ ਸਵੇਰ ਆਰੰਭ ਕਰਕੇ ਆਪਾਂ ਗੁਰਦਾਸਪੁਰ ਫਤਿਹਗੜ੍ਹ ਜੂਨੀਅਰ ਸਟਾਰਟ ਲਿਆ ਉਹ 3 ਦਿਨ ਆਪਣਾ ਅਗਲੇ ਪੜਾਅ ਦਾ ਕਿ 3 ਦਿਨ ਦੇ ਤਰੀਕਾਂ ਤੁਹਾਨੂੰ ਬਦਲੀਆਂ ਨਵੀਆਂ ਦੇਣੀਆਂ ਪੈ ਗਈਆਂ ਔਰ ਹੈਰਾਨ ਕਿ ਜਿਹੜਾ 1.5 ਮਹੀਨੇ ਦਾ ਪ੍ਰੋਗਰਾਮ ਹੈ 4.5 ਮਹੀਨੇ ਸਾਰੇ ਹਿੰਦੁਸਤਾਨ ਚ ਘੁੰਮਿਆ ਤੇ ਹਰ ਦਿੱਤੇ ਹੋਏ ਪ੍ਰੋਗਰਾਮ ਤੋਂ ਤਕਰੀਬਨ 2-3 ਦਿਨ ਲੇਟ ਚੱਲਦਾ ਰਿਹਾ ਪਰ ਸੰਗਤਾਂ ਦਾ ਏਡਾ ਵੱਡਾ ਉਤਸ਼ਾਹ ਸੀ ਉਹ ਉਤਸ਼ਾਹ ਨੇ ਆਨੰਦ ਹੀ ਬਣਤਾ ਸਾਰੇ ਥਕੇਵੇਂ ਸੁਕਾਉਣ ਦੇ ਲਾਹ ਤੇ ਸੋ ਮੇਰੀ ਬੇਨਤੀ ਹੈ ਕਿ ਨਗਰ ਕੀਰਤਨ ਭਾਵੇਂ 1 ਦਿਨ ਰੱਖੋ ਭਾਵੇਂ 2 ਦਿਨ ਰੱਖੋ 3 ਦਿਨ ਰੱਖੋ ਤੁਹਾਡਾ ਇੱਥੋਂ ਦਾ ਲੋਕਲ ਪ੍ਰਬੰਧ ਆ ਤੁਸੀਂ ਸ਼ਮੂਲੀਅਤ ਕਰਨੀ ਹੈ ਤੁਸੀਂ ਔਰਗਨਾਈਜ਼ ਕਰਨਾ ਤੁਸੀਂ ਇਹਨੂੰ ਪ੍ਰਵਾਨ ਚੜਾਉਣਾ ਪਰ ਇਸ ਗੱਲ ਦਾ ਅਰਦਾਸ ਕਰਕੇ ਕੇਵਲ ਗੱਡੀਆਂ ਭਜਾ ਕੇ ਆਪਾਂ ਬਾਜ਼ਾਰਾਂ 'ਚ ਨਿਕਲ ਗਏ ਤੇ ਉਹਦਾ ਕੋਈ ਆਨੰਦ ਨਹੀਂ ਸਭ ਤੋਂ ਵੱਡੀ ਜ਼ਰੂਰਤ ਹੈ ਕਿ ਉਹ ਇਲਾਕੇ ਜਿਹੜੇ ਇਲਾਕੇ 'ਚ ਮਹਾਰਾਜ ਸਾਹਿਬ ਨੇ ਲੰਘਣਾ ਸੰਗਤਾਂ ਨੂੰ ਦਰਸ਼ਨ ਦਾਰੇ ਦੇਣੇ ਨੇ ਤੇ ਮਹਾਰਾਜ ਸਾਹਿਬ ਦੇ ਸਤਿਕਾਰ ਵਾਸਤੇ ਉਸ ਦਿਨ ਦਾ ਟੋਟਲ ਸਮੁੱਚੇ ਤੌਰ ਤੇ ਸਿੱਖ ਪਰਿਵਾਰਾਂ ਦੇ ਜਿਹੜੇ ਕਾਰਜ ਨੇ ਪਰਿਵਾਰ ਕੰਮ ਨੇ ਉਹ ਸਾਰੇ ਸੰਗੋ ਕੇ ਪਰਿਵਾਰਾਂ ਸਮੇਤ ਸੜਕਾਂ 'ਤੇ ਉਸ ਰੂਟ 'ਤੇ ਆਓ ਜਿੱਥੋਂ ਮਹਾਰਾਜ ਸਾਹਿਬ ਨੇ ਲੰਘਣਾ
ਤਾਂ ਕਿ ਆਪਾਂ ਸ਼ਮੂਲੀਅਤ ਕਰੇ ਪਰਿਵਾਰਾਂ ਸਮੇਤ ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਆਹ ਸਾਡਾ ਇਤਿਹਾਸ ਹੈ। ਔਰ ਜਿਹੜਾ ਅੱਜ ਪਤਤ ਪੁਣੇ ਦਾ ਨਸ਼ਿਆਂ ਦਾ ਬੜੀ ਵੱਡੀ ਚਿੰਤਾ ਅੱਜ ਪੱਥਰ ਦਰਦੀਆਂ ਦੇ ਦਿਮਾਗ ਤੇ ਹਾਵੀ ਹੋਈ ਕਰਦੀ ਹੈ। ਕਾਰਨ ਇਹ ਹੈ ਕਿ ਸਾਡੇ ਪਰਿਵਾਰ ਗੁਰੂ ਨਾਲ ਟੁੱਟਦੇ ਜਾ ਰਹੇ ਆ, ਜਿਨ੍ਹਾਂ ਦੀ ਮੁੱਖ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਪ੍ਰੇਰਨਾ ਦੇਣ ਤੇ ਗੁਰੂ ਦੇ ਲੜ ਲਾਉਣ। ਜਿੱਥੇ ਸਾਡੀ ਬੇਵਸੀ ਹੋ ਜਾਏ ਉੱਥੇ ਆਪਾਂ ਗੁਰੂ ਤੇ ਸਮਰਪਿਤ ਹੋ ਕੇ ਅਰਦਾਸ ਕਰਦੇ ਹਾਂ ਤੇ ਮਹਾਰਾਜ ਸਾਹਿਬ ਆਪ ਅੰਸ਼ਾਂ ਤੋਂ ਸ਼ਮੂਲੀਅਤ ਕਰਕੇ ਉਹਨੂੰ ਫਤਿਹ ਜਾਵੀ ਬਖਸ਼ਦੇ ਆ। ਅੱਜ ਸਭ ਤੋਂ ਵੱਡੀ ਲੋੜ ਆ, ਸਭ ਤੋਂ ਪਹਿਲਾਂ ਲੋੜ ਆ ਕਿ ਪਰਿਵਾਰਾਂ ਦੇ ਜਿਹੜੇ ਹੈਡ ਨੇ, ਮਾਤਾ ਪਿਤਾ ਨੇ, ਉਹ ਆਪਣੇ ਆਪ ਨੂੰ ਪ੍ਰੇਰਿਤ ਹੋ ਕੇ ਗੁਰੂ ਸਾਹਿਬ ਦੇ ਚਰਨਾਂ ਨੂੰ ਸਮਰਪਿਤ ਹੋਣ। ਉਸ ਤੋਂ ਬਾਅਦ ਬੱਚਿਆਂ ਨੂੰ ਪ੍ਰੇਰਨਾ ਦੇ ਕੇ ਨਾਲ ਲੈ ਕੇ ਗੁਰੂ ਘਰ ਖੜਨ। ਸੋ ਇਹੋ ਜਿਹੇ ਸੁਭਾਗ ਸਮੇਂ ਸ਼ਤਾਬਦੀਆਂ ਹੁੰਦੀਆਂ ਜਦੋਂ ਕੌਮ ਨੂੰ ਨਵੀਂ ਰੂਹ ਫੂਕਦੀਆਂ ਨੇ, ਕੌਮ ਦੀ ਬਹੁਤ ਵੱਡੀ ਸ਼ਕਤੀ ਪ੍ਰਦਾਨ ਕਰਦੀਆਂ ਨੇ। ਸੋ ਇਸ ਵਾਸਤੇ ਸਭ ਤੋਂ ਜ਼ਰੂਰੀ ਹੈ ਕਿ ਦੋ ਦਿਨ ਤਿੰਨ ਦਿਨ ਜਿੱਦਾਂ ਦਾ ਤੁਹਾਡਾ ਪ੍ਰੋਗਰਾਮ ਬੜਾ ਜੀ ਸਕੇ ਕਰੋ, ਕੋਈ ਸਾਨੂੰ ਅਗਲੇ ਪ੍ਰੋਗਰਾਮ ਜਿਹੜੇ ਤੁਹਾਡੇ ਇਸ ਪ੍ਰੋਗਰਾਮ ਕੀਤੇ ਪ੍ਰੋਗਰਾਮ ਦੇ ਮੁਤਾਬਕ ਹੀ ਅਗਲਾ ਪ੍ਰੋਗਰਾਮ ਫਾਈਨਲ ਕਰਾਂਗੇ ਹਰਿਆਣੇ ਦਾ ਤੇ ਪੰਜਾਬ ਦਾ। ਸੋ ਇਸ ਵਾਸਤੇ ਅੱਜ ਫਾਈਨਲ ਕਰ ਦਿਓ, ਉਹਦੇ ਮੁਤਾਬਕ ਸਾਰਾ ਲੀਫਲੈਟ ਕਰਾ, ਜੋ ਪ੍ਰੋਗਰਾਮ ਛਾਪਣਾ ਉਹ ਛਾਪਦੇ। ਗਾਬੜੀਆ ਸਾਹਿਬ ਨੇ ਵੈਸੇ 20 ਤੋਂ ਆਰੰਭ ਕੀਤਾ ਸੀ ਪਰ ਥੋੜੀ ਚੇਂਜ ਆਈ ਹੈ। ਜੇ ਤੁਸੀਂ ਉਹ ਕਹਿੰਦਾ ਸਹਿਮਤ ਹੋਵੋਗੇ ਤਾਂ ਆਪਣਾ ਪ੍ਰੋਗਰਾਮ ਫਾਈਨਲ ਕਰੋ, ਰੂਟ ਫਾਈਨਲ ਕਰ ਲਓ, ਪਰ ਰੂਟ ਹੋ ਜਾਏ ਜਿੱਥੇ ਸੰਗਤਾਂ ਦਾ ਪ੍ਰੋਪਰ ਰਿਸਪੋਂਸ ਹੋਵੇ। ਸੰਗਤਾਂ ਸਾਰੀਆਂ ਹੁਣ ਦਾ ਕੰਮ ਸਾਰੇ ਛੱਡ ਕੇ ਸੜਕਾਂ ਤੇ ਆਈਆਂ ਹੋਣ, ਸੰਗਤਾਂ ਦੀ ਸੇਵਾ ਕਰੋ, ਮਹਾਰਾਜ ਦਾ ਦਰਸ਼ਨਦਾਰ ਕਰਕੇ ਜੀਵਨ ਸਫਲਾ ਕਰੋ। ਇਸ ਵਾਸਤੇ ਇਹ ਸ਼ਤਾਬਦੀ ਵੱਡੇ ਪੱਧਰ ਤੇ ਮਨਾਈਏ, ਕਿਉਂਕਿ ਜਿਵੇਂ ਸਰਨਾ ਸਾਹਿਬ ਨੇ ਦੱਸਿਆ ਜਾਂ ਗਾਬੜੀਆ ਸਾਹਿਬ ਨੇ ਦੱਸਿਆ ਕਿ ਸ਼ਤਾਬਦੀ 300 ਸਾਲ ਮੁੜ ਕੇ ਖੋਰੇ ਇਹਨਾਂ ਗੰਨਾ ਨੇ ਸ਼ਤਾਬਦੀ ਕਿਸੇ ਨੂੰ ਨਸੀਬ ਹੋਏ ਕਹਿੰਦੇ 350 ਸਾਲ ਸ਼ਹਿਰ ਨਸੀਬ ਨਾ ਹੋਵੇ, ਕਹਿੰਦੇ ਇਸ ਉਮਰ ਨੂੰ ਪੁੱਜ ਕੇ ਸਾਡੇ ਵਰਗੇ ਪਹੁੰਚ ਗਏ ਨੇ, ਅਗਲਾ ਕਦੋਂ ਸਮਾਂ ਨਾ ਕਦੋਂ ਨਹੀਂ ਵਹਿਗੁਰੂ ਜਾਣਦਾ। ਇਹ ਜਿੰਨਾ ਸਮਾਂ ਸ਼ਤਾਬਦੀਆਂ ਪਿਛਲੇ ਸਮੇਂ ਸਾਡੀ ਜ਼ਿੰਦਗੀ ਦਾ ਹਿੱਸਾ ਬਣਿਆ, ਸਭ ਤੋਂ ਵੱਧ ਸਾਡੀਆਂ ਪੀੜ੍ਹੀਆਂ ਪਹਿਲੀਆਂ ਜਿਹੜੀਆਂ ਨੇ ਉਹਨਾਂ ਤੋਂ ਵੱਧ ਇਹ ਖੁਸ਼ਕਿਸਮਤ ਆ ਕਿ ਸਾਨੂੰ ਇਹਨਾਂ ਸ਼ਤਾਬਦੀਆਂ 'ਚ ਆਪਣੀ ਸ਼ਮੂਲੀਅਤ ਕਰਕੇ ਗੁਰੂ ਸਾਹਿਬ 'ਚ ਚਰਨ ਪਰਸ ਕੇ ਸਾਨੂੰ ਆਪਣਾ ਜੀਵਨ ਸਫਲ ਕਰਨ ਦਾ ਆਪਣਾ ਬਣਦਾ ਯੋਗਦਾਨ ਪਾਉਂਦਾ, ਸੇਵਾ ਦਾ ਜਿਹੜਾ ਸੁਭਾਗ ਪ੍ਰਾਪਤ ਹੋਇਆ। ਸੋ ਤੁਹਾਡਾ ਬਹੁਤ ਵੱਡੇ ਉਤਸ਼ਾਹ ਦੇ ਨਾਲ ਅੱਜ ਤੁਸੀਂ ਇਸ ਟਾਈਮ 'ਤੇ ਪਹੁੰਚੇ ਹੋ। ਜਿਵੇਂ ਗਾਬੜੀਆ ਸਾਹਿਬ ਨੇ ਦੱਸਿਆ ਕਿ ਤੁਹਾਡੇ ਚਿਹਰੇ ਵੀ ਇਸ ਗੱਲ ਦਾ ਹੰਗਾਰਾ ਭਰ ਰਹੇ ਆ ਕਿ ਕਿਸੇ ਤਰ੍ਹਾਂ ਦੀ ਤੁਹਾਡੇ ਵੱਲੋਂ ਢਿੱਲ ਨਹੀਂ ਹੋਏਗੀ, ਛੋਟੀ ਛੋਟੀ ਕਮੇਟੀਆਂ ਮਹੱਲਿਆਂ ਵਾਈ ਜਿਵੇਂ ਤੁਸੀਂ ਆਰਗਨਾਈਜ਼ ਕਰਨਾ ਉਸ ਨੂੰ ਕਰੋ, ਬਹੁਤ ਵਧੀਆ ਰਿਸਪੋਂਸ ਪ੍ਰਬੰਧਕ ਜਾਣੇ ਜਿਹੜਾ ਰੂਟ ਆ, ਗੱਡੀਆਂ ਸ਼ਮੂਲੀਅਤ ਆ, ਕਿਸ ਤਰ੍ਹਾਂ ਦੇ ਪ੍ਰੋਗਰਾਮ ਦੇਣਾ। ਜੀ ਕੇ ਸਾਹਿਬ ਬੈਠੇ ਨੇ, ਬੱਚਿਆਂ ਨੇ ਬੜੇ ਬੜੇ ਵੱਡੇ ਸਮਾਗਮ ਆਪਣੀ ਪ੍ਰਧਾਨਗੀ ਦੌਰਾਨ ਕੀਤੇ ਆ। ਲਾਲ ਕਿਲੇ ਦਾ ਜਿਹੜਾ ਪ੍ਰੋਗਰਾਮ ਆਰੰਭ ਕੀਤਾ ਜੀ, ਨਿਰਸਨ ਤੇ ਬਹੁਤ ਬਾਕਾਬਲੀਅਤ ਪ੍ਰੋਗਰਾਮ ਸੀਗਾ, ਉਹਦੀ ਕਾਮਯਾਬੀ ਬੜੀ ਹੋਈ ਹੈ, ਵਰਲਡ ਪੱਧਰ ਤੇ ਵਿਸ਼ਵ ਪੱਧਰ ਤੋਂ ਤਾਂ ਜੇ ਗੱਲ ਗਈ ਹੈ। ਸੋ ਇਸ ਵਾਸਤੇ ਇਸ ਨਗਰ ਕੀਰਤਨ ਦੇ ਆਰੰਭ ਦਾ ਵੇਲੇ ਵੀ ਪੂਰੀ ਚੜ੍ਹਦੀ ਕਲਾ ਨਾਲ ਜੋਸ਼ੋ ਖਰੋਸ਼ ਹੋ ਕੇ ਪੂਰੇ ਉਤਸ਼ਾਹ ਦੇ ਨਾਲ ਸਾਰੀਆਂ ਸੰਗਤਾਂ ਸ਼ਮੂਲੀਅਤ ਕਰਨ। ਅਗਲਾ ਦੋ ਦਿਨ ਦਾ ਤਿੰਨ ਦਿਨ ਦਾ ਜਿਹੜਾ ਪ੍ਰੋਗਰਾਮ ਉਹ ਸ਼ਮੂਲੀਅਤ ਕਰੋ, ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣੋ। ਮੈਂ ਆਪਣੇ ਵੱਲੋਂ ਉਚੇਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਉਹਨਾਂ ਨੂੰ ਇਤਾਰੇ ਦਰਸ਼ਨ ਕਰਨੇ ਦੀ ਪੰਥਕ ਰਜਿੰਦਰ ਕੁਝ ਇਸ ਤਰ੍ਹਾਂ ਦੇ ਨਹੀਂ ਆ ਸਕੇ, ਤੋ ਉਹਨਾਂ ਵੱਲੋਂ ਇਤਾਲ ਜਲਦੀਆਂ ਕਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਆ। ਤੁਹਾਨੂੰ ਸਮਾਂ ਕੱਢਿਆ, ਤੁਹਾਡਾ ਉਤਸ਼ਾਹ ਵਾਕਈ ਇਹ ਗੱਲ ਤੇ ਹਾਮੀ ਭਰਦਾ ਕਿ ਚੜ੍ਹਦੀ ਕਲਾ ਵਾਲਾ ਬਹੁਤ ਵਧੀਆ ਪ੍ਰੋਗਰਾਮ ਜਿਹੜਾ ਨਗਰ ਕੀਰਤਨ ਦਾ ਹੋਏਗਾ। ਮੇਰੇ ਨਾਲ ਸਰਦਾਰ ਸੁਰਜੀਤ ਸਿੰਘ ਪਿੰਡੇਵਾਲ ਮੈਂਬਰ ਸ਼੍ਰੋਮਣੀ ਕਮੇਟੀ ਉਚੇਚੇ ਤੌਰ ਤੇ ਤੁਹਾਡੇ ਦਰਸ਼ਨ ਕਰਨ ਵਾਸਤੇ ਆਏ ਆ, ਉਹ ਸਾਬਕਾ ਸੀਨੀਅਰ ਮੀਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਸਾਡੇ ਕੋਲ ਤੁਹਾਡੇ ਦਿੱਲੀ ਵਰਗੇ, ਚੰਨਾ ਸਾਹਿਬ ਵਰਗੇ, ਜੀਕਰ ਸਾਹਿਬ ਵਰਗੇ, ਸਾਡੇ ਕੋਲ ਪੰਜਾਬ ਤੋਂ ਗਾਬੀਆ ਸਾਹਿਬ ਨੇ ਬੜੇ ਬੜੇ ਵੱਡੇ ਕਿਰਦਾਰ ਦੇ, ਬੜੇ ਤਜਰਬੇ ਨੇ ਇਹਨਾਂ ਦੇ। ਔਰ ਗੁਰੂ ਸਾਹਿਬ ਦੀ ਐਡੀ ਵੱਡੀ ਬਖਸ਼ਿਸ਼ ਆ, ਸਰਨਾ ਸਾਹਿਬ ਦੇ ਵਿਚਾਰ ਤੋਂ ਸੁਣੀ ਲਏ ਨੇ, 5-7 ਮਿੰਟ ਦੇ ਵਿਚਾਰਾਂ 'ਚ ਉਹਨਾਂ ਨੇ ਬਹੁਤ ਵੱਡਾ ਹੌਸਲਾ ਤੁਹਾਨੂੰ ਦਿੱਤਾ। ਸੋ ਤੁਹਾਡਾ ਸਾਰਿਆਂ ਦਾ, ਸਾਰੀ ਹਾਈਕਮਾਂਡ ਦਾ, ਸਾਰੇ ਲੀਡਰ ਸਾਹਿਬ ਦਾ, ਸਾਰੇ ਪ੍ਰਤਿਸ਼ਠਿਤ ਮਤਪਰ ਵਿਅਕਤੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੀਐਲਸੀ ਜਿਹਨੂੰ ਇਹ ਚੁੱਕ ਕੇ ਖੰਨਾ, ਉਸ ਜ਼ਮਾਨੇ, ਅੱਜ ਦੇ ਜ਼ਮਾਨੇ ਤੇ ਬੜਾ ਸੌਖਾ ਕੰਮ ਹੈ। ਉਸ ਜ਼ਮਾਨੇ 'ਚ ਖਿੱਚ ਕੇ ਕਿਸ ਤਰ੍ਹਾਂ ਗੱਡਿਆਂ ਤੇ, ਕਿ ਮੈਂ ਤੇ ਆਪ ਹੈਰਾਨ ਹੁੰਦਾ ਕਿਸ ਤਰ੍ਹਾਂ ਜੋਸ਼ ਲੈ ਗਿਆ, ਗੱਡੇ ਨਹੀਂ ਲੈ ਕੇ ਜੋਸ਼ ਲੈ ਗਿਆ। ਬਟ ਆਉਣ ਵਾਲੀ ਪਨੀਰੀ ਨੂੰ ਕਿੰਨਾ ਕਿਸ ਗੱਲ ਦਾ ਪਤਾ ਹੈ, ਕਿੰਨਾ ਕਿਸ ਗੱਲ ਦਾ ਨਾਮ ਚੇਤਾ ਹੈ, ਇਹ ਜਲੂਸ ਨਾਲ, ਇਸ ਸਾਰੇ ਸਮਾਗਮ ਦੇ ਮਨਾਉਣ ਨਾਲ, ਸ਼ਤਾਬਦੀ ਮਨਾਉਣ ਨਾਲ ਜ਼ਰੂਰ ਪਤਾ ਲੱਗ ਜਾਏਗਾ ਆਉਣ ਵਾਲੀ ਪਨੀਰੀ। ਜੇ ਇੱਕ ਗੱਲ ਹੋਰ, ਠੀਕ ਹੈ ਜੀ, ਤੁਹਾਨੂੰ ਖਾਸ ਤੌਰ ਤੇ ਆਮ ਤੌਰ ਤੇ ਜਿਹੜੀ ਅਸੀਂ ਸ਼ਤਾਬਦੀਆਂ ਮਨਾਉਂਦੇ ਹਾਂ ਜਾਂ ਦਿਨ ਮਨਾਉਂਦੇ ਹਾਂ, ਜਦੋਂ ਸਮਾਗਮ ਖਤਮ ਹੁੰਦੇ ਨੇ ਉਸ ਤੋਂ ਬਾਅਦ ਸਮਾਪਤੀ ਹੋ ਜਾਂਦੀ ਹੈ, ਸਤਿ ਸ੍ਰੀ ਅਕਾਲ ਹੋ ਜਾਂਦੀ, ਆਪਣੇ ਆਪਣੇ ਘਰਾਂ ਨੂੰ ਸਾਰੇ ਤੁਰ ਜਾਂਦੇ। ਮੈਂ ਇੱਕ ਰਾਏ ਦੇਣ ਲੱਗਾ ਛੋਟੀ ਜਿਹੀ, ਆਉਣ ਵਾਲੀ ਪੀੜ੍ਹੀ ਵਾਸਤੇ ਸਾਨੂੰ ਕੁਝ ਕਰ ਗੁਜ਼ਰਨਾ ਚਾਹੀਦਾ। ਹੁਣ ਠੀਕ ਆ, ਅਸਾਂ ਕਿੰਨੇ ਸਾਲ ਰਹਿਣਾ,
ਮੈਂ ਤੁਹਾਡੇ ਸਾਥ ਸਾਥ ਸਾਰਿਆਂ ਨਾਲ ਹੀ ਵੱਡਾ ਹੋਵਾਂ ਇੱਥੇ ਮੈਨੂੰ ਪਤਾ ਨਹੀਂ ਇਸ ਗੱਲ ਦਾ ਲੇਕਿਨ ਆਪਾਂ ਕਿੰਨੇ ਸਾਲ ਹੋ ਰਹੇ ਨੇ ਆਉਣ ਵਾਲੀ ਪੀੜ੍ਹੀ ਵਾਸਤੇ ਕੁਝ ਰਸਤੇ ਬਣਾ ਕੇ ਚਾਹੀਦੇ ਕੁਝ ਰਾਹ ਗਾਡੀ ਰਾਹ ਚਲਾ ਦੀਏ ਤਾਂ ਮਤਲਬ ਤੁਰਿਆ ਰਹਿੰਦਾ ਬਾਅਦ ਖੇਡਾਂ ਵਿੱਚ ਸਾਡੇ ਨੌਜਵਾਨ ਬਹੁਤ ਅੱਗੇ ਜਾ ਸਕਦੇ ਕੋਈ ਵਕਤ ਸੀ ਹਾਕੀ ਵਿੱਚ ਜਦੋਂ ਸ਼ਾਹ ਬਲਬੀਰ ਸਿੰਘ ਸੀਨੀਅਰ ਹੁੰਦੇ ਸਨ ਮੈਂ ਉਹ ਦੇਖਿਆ ਆਪ ਨੌ ਦਸ ਜੂੜਿਆਂ ਵਾਲੇ ਹੁੰਦੇ ਸਨ ਕਿੱਥੇ ਗਏ ਕਦੇ ਸੋਚਿਆ ਸੀ ਇਸ ਪਾਸੇ ਕਿਉਂਕਿ ਅਸੀਂ ਪ੍ਰੋਵੀਜ਼ਨਸ ਨਹੀਂ ਹੋਏ ਦਿੱਤਾ ਕੋਈ ਵਕਤ ਸੀ ਆਈਏਐਸ ਆਫੀਸਰ 15-16% ਸਿੱਖ ਹੁੰਦੇ ਸੀ ਅੱਜ ਪੰਜਾਬ ਵਿੱਚ ਚੀਫ ਸੈਕਟਰੀ ਸਿੱਖ ਲੱਭ ਬਣਾਉਣ ਵਾਸਤੇ ਚੀਫ ਸੈਕਟਰੀ ਹੈ ਨਹੀਂ ਅੱਜ ਸਾਡੇ ਦਿੱਲੀ ਦੇ ਸਕੂਲਾਂ ਦਾ ਕੀ ਹਾਲ ਹੈ ਕਦੇ ਆਪਾਂ ਇਸ ਪਾਸੇ ਧਿਆਨ ਨਾ ਕੋਈ ਵਧੀਆ ਕੀਰਤਨੀਏ ਬਣਾਈਏ ਨੌਜਵਾਨ ਰਾਗ ਵਿੱਦਿਆ ਸਿਖਾਈਏ ਕੁਝ ਹੋਰ ਇਹੋ ਜਿਹੇ ਬਹੁਤ ਸਾਰੀਆਂ ਗੱਲਾਂ ਸਾਇੰਟਿਸਟ ਬਣਾਈਏ ਨਾਸਾ ਵਿੱਚ ਸਾਡੇ ਬੱਚੇ ਜਾਂਦੇ ਨੇ ਕੁਝ ਸਿੱਖ ਵੀ ਗਏ ਨੇ ਦਾੜੀ ਮੁੱਛਾਂ ਵਾਲੇ ਵੀ ਗਏ ਕਹਿਣ ਦਾ ਮੇਰਾ ਮਤਲਬ ਹੈ ਮੈਂ ਇਸ ਗੱਲ ਨੂੰ ਬਹੁਤ ਵੇਖ ਸਮਝ ਕੇ ਮੇਰੀ ਗੱਲ ਤੋਂ ਮੈਂ ਕੀ ਕਹਿਣਾ ਚਾਹੁੰਦਾ ਇੱਥੇ ਇਹ ਨਾ ਹੋਵੇ ਕਿ ਸ਼ਤਾਬਦੀ ਹੋ ਜਾਏ ਅਤੇ ਭੋਗ ਪੈ ਜਾਏ ਅਤੇ ਕੜਾਹ ਪ੍ਰਸ਼ਾਦ ਛੱਕ ਕੇ ਅਤੇ ਲੰਗਰ ਪਾਣੀ ਛੱਕ ਕੇ ਆਪੋ ਆਪਣੇ ਘਰੋਂ ਤੋਂ ਘਰਾਂ ਤੁਰ ਜਾਈਏ ਕੋਈ ਪ੍ਰੋਗਰਾਮ ਇਹੋ ਜਿਹਾ ਅੱਗੋਂ ਉਲੀਕ ਦਿੱਤਾ ਜਾਵੇ ਜਿਹੜਾ ਨੌਜਵਾਨ ਉਸ ਪ੍ਰੋਗਰਾਮਾਂ ਦੇ ਉੱਤੇ ਤੁਰਦੇ ਰਹਿਣ ਮੇਰੀ ਇੰਨੀ ਇੱਕ ਛੋਟੀ ਜਿਹੀ ਤੁਹਾਡੇ ਅੱਗੇ ਕੀਤੀ ਹੈ ਸ਼ਾਇਦ ਮੈਂ ਆਊਟ ਆਫ ਪਲੇਸ ਤੇ ਨਹੀਂ ਹੈਗਾ ਨਹੀਂ ਨਹੀਂ ਬਿਲਕੁਲ ਤੇ ਇਹ ਕੀਤਾ ਜਾਵੇ ਇਹ ਕਰਕੇ ਕੀਤਾ ਜਾਵੇ ਤੇ ਅਸੀਂ ਪੂਰੀ ਤਰ੍ਹਾਂ 100% ਮਸਲ ਜੀ ਉਹਨੂੰ ਆਪਣੇ ਵੱਲੋਂ ਇਹ ਤੁਹਾਨੂੰ ਵਿਸ਼ਵਾਸ ਮੰਨਣ ਤੋਂ ਜੋ ਸੇਵਾ ਨਾਮਧਾਰੀ ਦਰਬਾਰ ਵਾਸਤੇ ਲਾਈ ਜਾਏਗੀ ਉਹ ਤੁਹਾਡੇ ਨਾਲ ਹਾਜ਼ਰ ਹਾਂ ਸਤਿ ਸ੍ਰੀ ਅਕਾਲ ਸਰਦਾਰ ਸੁਖਦੇਵ ਸਿੰਘ ਜੀ ਰਹਿਤ ਅੱਜ ਦੀ ਇਸ ਵਿਸ਼ੇਸ਼ ਮੀਟਿੰਗ ਦੇ ਵਿੱਚ ਬਹੁਤ ਹੀ ਵੱਡੇ ਪਤਵੰਤੇ ਵੀਰ ਹਾਜ਼ਰ ਹਨ ਬੀਬੀਆਂ ਹਾਜ਼ਰ ਹਨ ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਸਾਂਝੀ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸਾਥੀਓ ਕਹਾਵਤ ਹੈ ਇਹ ਕਹਾਣੀਆਂ ਬਵਾਣੀਆਂ ਪੁੱਤ ਸੁਪੁੱਤ ਕਰੇਨ ਕਹਾਵਤ ਨਹੀਂ ਹੈ ਬਾਣੀ ਹੈ ਮਾਫੀ ਚਾਹਵਾਂਗਾ ਕੋਈ ਗਲਤੀ ਗੁਲਤੀ ਹੋ ਗਈ ਆ ਸੋ ਮੇਰੇ ਕਹਿਣ ਦਾ ਭਾਵ ਇਹ ਆ ਕਿ ਅਸੀਂ ਅਗਰ ਏਦਾਂ ਸਿੱਖ ਜਰਨੈਲਾਂ ਦੀਆਂ ਜਾਂ ਸਿੱਖ ਯੋਧਿਆਂ ਦੀਆਂ ਜਾਂ ਗੁਰੂ ਸਾਹਿਬਾਂ ਦੀਆਂ ਜੀਵਨੀਆਂ ਆਪਣੇ ਬੱਚਿਆਂ ਤੱਕ ਪਹੁੰਚਾਵਾਂਗੇ ਕਦੇ ਸਾਡਾ ਜੀਵਨ ਇੱਕ ਤਰੀਕੇ ਨਾਲ ਸਫਲ ਹੋ ਸਕਦਾ ਹੈ ਅਗਰ ਉਹਨਾਂ ਦੀਆਂ ਕੁਰਬਾਨੀਆਂ ਉਹਨਾਂ ਦੀਆਂ ਸ਼ਹੀਦੀਆਂ ਉਹਨਾਂ ਦੇ ਨਾਲ ਹੀ ਸਮਾਪਤ ਹੋ ਜਾਣਗੀਆਂ ਤਾਂ ਮੈਂ ਸਮਝਦਾ ਹਾਂ ਕਿ ਅਸੀਂ ਆਪਣਾ ਫਰਜ਼ ਪੂਰਾ ਨਹੀਂ ਕੀਤਾ ਜਿਸ ਤਰ੍ਹਾਂ ਕਿ ਮਹਿਤਾ ਸਾਹਿਬ ਨੇ ਗੌੜੀ ਸਾਹਿਬ ਨੇ ਦੱਸਿਆ ਹੀ ਆ ਕਿ ਸਾਡੀ ਬੜੀ ਖੁਸ਼ਕਿਸਮਤੀ ਹੈ ਕਿ ਇਹ 300 ਸਾਲਾਂ ਜਿਹੜਾ ਸ਼ਤਾਬਦੀ ਹੈ ਜਨਮ ਸ਼ਤਾਬਦੀ ਸਾਨੂੰ ਮਨਾਉਣ ਦਾ ਅਵਸਰ ਪੈਦਾ ਮਿਲਿਆ ਹੈ ਸੋ ਮੇਰੇ ਸਾਥੀਓ ਜਿਸ ਤਰ੍ਹਾਂ ਕਿ ਪ੍ਰੋਗਰਾਮ ਮਨਜੀਤ ਸਿੰਘ ਜੀਕੇ ਸਾਹਿਬ ਨੂੰ ਇਸਦਾ ਪ੍ਰਧਾਨਗੀ ਸੌਂਪੀ ਗਈ ਹੈ ਮੈਂ ਉਹਨਾਂ ਨੂੰ ਜਿੱਥੇ ਮੁਬਾਰਕਾਂ ਦਿੰਦਾ ਉੱਥੇ ਹੀ ਉਹਨਾਂ ਨੂੰ ਹਰ ਤਰੀਕੇ ਦਾ ਸਹਿਯੋਗ ਦੇਣ ਦਾ ਵੀ ਮੈਂ ਵਾਅਦਾ ਕਰਦਾ ਹਾਂ ਸੋ ਸਾਥੀਓ ਇਹ ਪ੍ਰੋਗਰਾਮ ਸਾਡੀ ਜ਼ਿੰਦਗੀ ਵਿੱਚ ਪਹਿਲੀ ਵਾਰੀ ਆ ਰਿਹਾ ਹੈ ਅੱਗੇ ਤੇ ਆਉਣਾ ਹੀ ਨਹੀਂ ਸੋ ਆਪਾਂ ਸਭ ਨੇ ਆਪਣੇ ਆਪਣੇ ਹਰ ਤਰੀਕੇ ਨਾਲ ਟਾਈਮ ਵੀ ਕੱਢਣਾ ਹੈ ਹੋਰ ਵੀ ਜਿਹੜਾ ਵੀ ਸਹਿਯੋਗ ਚਾਹੀਦਾ ਹੋਵੇਗਾ ਉਹ ਅਸੀਂ ਸਭ ਨੇ ਇਹਦੇ ਵਿੱਚ ਪਾ ਕੇ ਆਪਣੇ ਸਾਰੇ ਮਤਭੇਦਾਂ ਨੂੰ ਮਿਲਾ ਕੇ ਸ਼ੁਰੂਆਤ ਕਰ ਦਿਓ ਕੋਈ ਨਾ ਕੋਈ ਔਰ ਜੋ ਵੀ ਹੁਣ ਗਵੜੀ ਸਾਹਿਬ ਨੇ ਹੁਕਮ ਹੀ ਕਰ ਦਿੱਤਾ ਤੇ ਫਿਰ ਮੈਂ ਸ਼ੁਰੂਆਤ ਹੋ ਜਾਵੇ ਜੋ ਮੈਂ ਬਰਾਦਰੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਹਰ ਵਕਤ ਹਾਜ਼ਰ ਹਾਂ ਸੋ ਮੈਨੂੰ ਆਪ ਸਭ ਦਾ ਸਹਿਯੋਗ ਆਪ ਦੇ ਸਮੇਂ ਦਾ ਸਹਿਯੋਗ ਹਰ ਤਰੀਕੇ ਦਾ ਸਹਿਯੋਗ ਮੈਨੂੰ ਚਾਹੀਦਾ ਹੈ ਸੋ ਇਹ ਜੇ ਸ਼ਤਾਬਦੀ ਹੈ ਇਹਨੂੰ ਅਸੀਂ ਬੜੇ ਧੂਮਧਾਮ ਨਾਲ ਵੱਧ ਚੜ ਕੇ ਮੇਰੇ ਭਰਾਵੋ ਮਨਾਉਣਾ ਹੈ ਇਸ
ਜੋ ਸ਼ਤਾਬਦੀ ਦਾ ਜਿਹੜਾ ਨਗਰ ਕੀਰਤਨ ਨਿਕਲੇਗਾ ਇਹਦਾ ਅਸੀਂ ਨਾਂ ਰੱਖਾਂਗੇ ਖਾਲਸਾ ਮਾਰਚ। ਸੋਹਣੇ ਗਾਉੜੇ ਸਾਹਿਬ ਨੇ ਇਹ ਰੱਖਿਆ ਨਾਂ ਇਹਦਾ ਖਾਲਸਾ ਮਾਰਚ। ਤੋ ਸਾਰੇ ਜਾਣੇ ਇੱਕ ਜਗਾਰਾ ਬੁਲਾ ਕੇ ਪ੍ਰਵਾਨਗੀ ਦੇਣਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਹਣਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਬੋਲਣਾ ਪੈਣਾ ਕੇ ਜਿਸ ਤਰ੍ਹਾਂ ਕੇ ਸਰਦਾ ਸਾਹਿਬ ਨੇ ਹੁਕਮ ਕਰ ਦਿੱਤਾ ਤੇ ਸੇਵਾ ਤਾਂ ਗੁਰੂ ਮਹਾਰਾਜ ਆਪ ਹੀ ਲਏਗਾ। ਬਾਕੀ ਅੱਗੇ ਇਹਨਾਂ ਦਾ ਮਾਣ ਵੀ ਰੱਖਣਾ ਅਸੀਂ ਬਰਾਦਰੀ ਵੱਲੋਂ ਪੂਰੀ ਹਰ ਤਰੀਕੇ ਦੀ ਸੇਵਾ ਹੋਣੀ ਆ, ਕਿਉਂਕਿ ਇਹ ਇੱਕ ਸਿੱਖ ਜਰਨੈਲ ਦਾ ਕੰਮ ਹੈ। ਇੱਕ ਸਿੱਖ ਜਰਨੈਲ ਦਾ ਜਿਹੜਾ ਉਹਨਾਂ ਨੇ ਦਿੱਲੀ ਨੂੰ ਜਿੱਤਿਆ, ਜਿਹੜਾ ਸਿੱਖ ਇਤਿਹਾਸ ਜਿਹੜਾ ਉਹਨਾਂ ਨੇ ਕਾਇਮ ਕੀਤਾ ਉਹ ਅਸੀਂ ਆਪਣੇ ਬੱਚਿਆਂ ਬੱਚਿਆਂ ਤੱਕ ਪਹੁੰਚਾਉਣਾ ਹੈ। ਸੋ ਮੈਂ ਸਰਨਾ ਸਾਹਿਬ ਦਾ ਮਾਨ ਸਨਮਾਨ ਕਰਦੇ ਹੋਏ ਅਨਿਸ਼ਿਲੀ ਤੌਰ ਤੇ ਮੈਂ ਕਹਿ ਰਿਹਾ ਸ਼ੁਰੂਆਤੀ ਤੌਰ ਤੇ 11 ਲੱਖ ਰੁਪਇਆ ਮੈਂ ਮਨਜੀਤ ਸਿੰਘ ਜੀ ਕੇ ਸਾਹਮਣੇ ਸ਼ੁਰੂਆਤ ਕਹਿਤਾ ਆਪਣੀ ਗੱਲ ਖਤਮ ਕਰਾਂਗੀ ਕਿਉਂਕਿ ਸਾਰਿਆਂ ਨੇ ਹੀ ਜਿਸ ਤਰੀਕੇ ਨਾਲ ਦੱਸਿਆ ਮਹਾਰਾਜ ਨੇ ਦੱਸਿਆ ਸੀ ਰਾਮਗੜੀਆ ਜੀ ਦੇ 300 ਸਾਲਾ ਜਨਮ ਸ਼ਤਾਬਦੀ ਜਿਹੜੀ ਆ ਰਹੀ ਹੈ ਉਹਦੇ ਵਾਸਤੇ ਆਪਾਂ ਸਾਰਿਆਂ ਨੇ ਮਿਲ ਕੇ ਕੰਮ ਕਰਨਾ। ਔਰ ਮੈਂ ਨਾ ਇੱਕ ਬੇਨਤੀ ਕਰਨਾ ਚਾਹਾਂਗੀ ਕਿ ਮੇਰੇ ਸਾਹਮਣੇ ਸਿੰਘ ਸਭਾ ਦੇ ਨਾ ਪ੍ਰਧਾਨ ਬੈਠੇ ਹੋਏ ਜ਼ਿਆਦਾਤਰ, ਕਿਉਂਕਿ ਮੈਂ ਦੇਖ ਲਿਆ ਆਪਣੇ ਵਿਸ਼ਨੂੰ ਗਾਰਡਨ ਤੋਂ, ਹਰੀਨਗਰ ਤੋਂ ਔਰ ਸੰਤਗੜ ਤੋਂ, ਰਾਣੀ ਬਾਗ ਤੋਂ, ਸਾਰੀ ਜਗ੍ਹਾ ਤੋਂ ਸਿੰਘ ਸਭਾ ਦੇ ਪ੍ਰਧਾਨ ਵੀ ਆਏ ਹੋਏ ਨੇ। ਔਰ ਪ੍ਰਧਾਨਾਂ ਨੂੰ ਮੈਂ ਕਹਾਂਗੀ ਕਿ ਜ਼ਿਆਦਾ ਰਾਸੇ ਵੀ ਇੱਕ ਇੱਕ ਬੱਸ ਦੀ ਸੇਵਾ ਜ਼ਰੂਰ ਲੈਣ ਕਿ ਜਿਹੜੀ ਪਟਿਆਲੇ ਤੱਕ ਬੱਸ ਜਾਣੀ ਹੈ ਇੱਕ ਇੱਕ ਬੱਸ ਦੀ ਆਪਾਂ ਸੇਵਾ ਲੈ ਲਈਏ ਤੇ 25-30 ਬੱਸਾਂ ਆਪਾਂ ਕਰਕੇ ਇੱਥੋਂ ਜਾ ਸਕਦੇ ਹਾਂ। ਤੇ ਮੈਂ ਸਭ ਤੋਂ ਪਹਿਲੇ ਬੇਨਤੀ ਕਰਾਂਗੀ ਸੰਤਗੜ੍ਹ ਦੇ ਪ੍ਰਧਾਨ ਸਾਹਿਬ ਨੂੰ ਇੱਕ ਬੱਸ ਦਿੱਤੀ, ਸੰਤਗੜ੍ਹ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਨੇ ਇੱਕ ਏਸੀ ਬੱਸ, ਕਿਉਂਕਿ ਅਸੀਂ ਬੱਸਾਂ ਵੀ ਲੈ ਕੇ ਜਾਣੀਆਂ ਪਟਿਆਲੇ ਤੱਕ ਤੇ ਉਹਦੇ ਵਾਸਤੇ ਆਪਾਂ ਮੈਂ ਬੇਨਤੀ ਕਰਦੀ ਹਾਂ ਹਰਿਮੰਦਰ ਵਾਲੇ ਸਾਰੇ ਸਿੰਘ ਸਭਾਵਾਂ ਬੈਠੀਆਂ ਨੇ, ਰਾਣੀਬਾਗ ਤੋਂ ਬੈਠੇ ਹੋਏ ਨੇ, ਮਾਨਸੋਗੜ੍ਹ ਦੇ ਪ੍ਰਧਾਨ ਬੈਠੇ ਹੋਏ ਨੇ, ਵਿਸ਼ਨੂੰ ਗਾਰਡਨ ਤੋਂ ਵੀ ਸ਼ਾਮ ਨਾਲ ਗੁਰਦੁਆਰੇ ਦੇ ਪ੍ਰਧਾਨ ਆਏ ਨੇ, ਪੰਜ ਕਿੰਨੀਆਂ ਬੱਸਾਂ ਤੇ ਆਪਾਂ ਸਾਰੇ ਚੱਲ ਰਹੇ ਹਾਂ। ਕਿੰਨੀਆਂ? 3 ਕਾਣੀਆਂ ਹੁੰਦੀਆਂ, 4 ਘਰ ਮਹਿਤਾ ਸਾਹਿਬ ਨੂੰ ਕਿ ਦਿੱਲੀ ਤੋਂ ਤੇ ਵੀਰਾਂ ਦਾ ਗੁਰੂ ਨਾਨਕ ਨਗਰ ਤੋਂ ਇੱਕ ਬੱਸ ਵਾਜਗਾ ਤੇ ਅਸੀਂ ਉਹਨੇ ਨੋਟ ਕਰ ਲਾਂਗੇ, ਸਾਰੇ ਸਾਨੂੰ ਦਿਖਾ ਦੇਣਾ ਔਰ ਬਾਕੀ ਆਪਾਂ ਇੰਨਾ ਸਹਿਯੋਗ ਪੂਰਾ ਸਹਿਯੋਗ ਦਿੱਤਾ ਜਾਏਗਾ। ਦਿੱਲੀ ਵਿੱਚ ਜਦੋਂ ਵੀ ਖਾਲਸਾ ਮਾਰਚ ਨਿਕਲੇਗਾ ਉਹਦੇ ਚ ਵੀਰਾਂ ਦੇ ਨਾਲ ਨਾਲ ਭੈਣਾਂ ਦਾ ਔਰ ਬੱਚਿਆਂ ਦਾ ਸੋਈ ਦੀ ਟੀਮ ਵੀ ਆਈ ਹੋਈ ਹੈ ਇੱਥੇ, ਉਹਨਾਂ ਬੱਚਿਆਂ ਨੂੰ ਕਹਾਂਗੇ ਕਿ ਬਾਈਕਾਂ ਦਾ ਪੂਰਾ ਇੰਤਜ਼ਾਮ ਕਰਾਂਗੇ, ਸਾਰੇ ਮਿਲ ਕੇ ਆਪਾਂ ਬਹੁਤ ਅੱਛੇ ਤਰੀਕੇ ਨਾਲ ਸ਼ਤਾਬਦੀ ਮਨਾਵਾਂਗੇ। ਇੰਨਾ ਕੁਛ ਕਰਦੇ ਫਤਿਹ ਦੀ ਸਾਂਝ ਕਰਦੀ ਆ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਵਿਸ਼ੇਸ਼ ਇਕੱਤਰ ਹੋਏ ਵੀਰੋ ਪੈਰੋਂ ਫਤਿਹ ਸਾਂਝ ਕਰੀਏ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਬੜਾ ਵੱਡਾ ਜਿਹੜਾ ਖਾਲਸਾ ਮਾਰਚ ਦਾ ਪ੍ਰੋਗਰਾਮ ਮਨਾ ਰਹੇ ਹਾਂ ਮੁਬਾਰਕ ਹੈ, ਜ਼ਰੂਰ ਹੋਣਾ, ਪਰ ਮੈਨੂੰ ਹੰਸਪਾਲ ਜੀ ਦੀ ਗੱਲ ਇੱਕ ਬੜੀ ਵਧੀਆ ਲੱਗੀ ਹੈ ਕਿ ਨਾ ਜਦੋਂ ਚੱਲਣਾ ਹੈ ਚਾਹੇ 1000 ਬੰਦਾ ਲੈ ਜਾਓ, ਚਾਹੇ 10,000 ਲੈ ਜਾਓ, ਚਾਹੇ 10 ਲੱਖ ਲੈ ਜਾਓ, ਉਹ 6 ਮਹੀਨੇ ਸਾਲ ਚ ਕੰਮ ਮੁੱਕ ਜਾਣਾ। ਇੱਕ ਯਾਦਗਾਰੀ ਚੀਜ਼, ਕੋਈ ਟੈਕਨੀਕਲ ਇੰਸਟੀਚਿਊਟ, ਕੋਈ ਯੂਨੀਵਰਸਿਟੀ, ਕੋਈ ਐਸਾ ਨਿਸ਼ਾਨੀ ਸਾਨੂੰ ਇਸ 300 ਸਾਲਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜ਼ਰੂਰ ਕਰਨੀ ਚਾਹੀਦੀ ਹੈ, ਜਿਹਦੇ ਲਈ ਹਰ ਸਿੱਖ ਕੌਮ ਦਾ ਬੰਦਾ ਜਿਹੜਾ ਤਿਆਰ ਹੋਏਗਾ। ਮੇਰੀ ਇਹ ਬੇਨਤੀ ਹੈ ਕਿ ਕੋਈ ਐਸੀ ਚੀਜ਼ ਜ਼ਰੂਰ ਹੋਣੀ ਚਾਹੀਦੀ ਹੈ ਜਿਹੜੀ ਕਿ ਸਦੀਆਂ ਤੱਕ ਬਣੀ ਰਹੇ ਤੇ ਸਾਨੂੰ ਪਤਾ ਲੱਗੇ ਕਿ ਇਹ 300 ਸਾਲਾਂ ਤੇ ਬਣੀ ਹੋਈਆਂ ਨੇ। 300 ਸਾਲਾਂ ਗੁਰੂ ਨਾਨਕ ਪਾਤਸ਼ਾਹ ਦਾ ਗੁਰੂ ਆਇਆ ਸੀ ਉਦੋਂ ਵੀ ਇਹ ਬਣੀਆਂ ਹੋਈਆਂ ਚੀਜ਼ਾਂ ਅੱਜ ਵੀ ਕਾਇਮ ਹੈਗੀਆਂ ਨੇ। ਅੱਜ ਵੀ ਸਾਨੂੰ ਪਤਾ ਹੈਗਾ ਵੀ ਬਠਿੰਡੇ ਤੋਂ ਥਰਮਲ ਪਲਾਂਟ ਕਦੋਂ ਲੱਗੇ ਸੀ ਤੇ ਉਹ ਚੀਜ਼ਾਂ ਕਦੋਂ ਬਣੀਆਂ ਸੀ। ਸੋ ਕਹਿਣ ਤੋਂ ਭਾਵ ਇਸ 300 ਸਾਲਾਂ ਤੇ ਇੱਕ ਯਾਦਗਾਰੀ ਚੀਜ਼ ਅਸੀਂ ਜ਼ਰੂਰ ਬਣਾ ਦਈਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਾਂਗਾ ਗੁਰਵਿੰਦਰ ਸਿੰਘ ਜੀ ਨੂੰ।
देखो गल है कि ऑलरेडी सरदार हरजिंदर सिंह जी धामी गाबड़िया साहब मेहता साहब अपने पुराने वाइस प्रेजिडेंट साहब इन्हों के मन में आई गल मैं सुनता उन्होंने अपने फर्ज का और उसके प्रति सर जसा सिंह रामगढ़िया प्रति पूरे इतराम है जरूर करेंगे तो कुछ जो थोड़ी खाश हैगी तो थोड़ी खाश भी पूरी करें मैं हूँ एक मिनट कामना मठारू साहब न अपनी रकम भी अनाउंस कर बाकी अगर की कोई गल करनी होगी महाराजा जसा सिंह जी रामगढ़िया जी का जेड़ा की कौमी चल रहा है ना कि कली कौम का चल रहा है गल्लां सांझियां कर लईआं अच्छा लगा प्रोग्राम बनाउण दा थोड़ा गहराई च सोचो मैं भी यही गल कहना नगर कीर्तन कर लिया सब कुछ कर लिया व्हाट आफ्टर दैट उस तो बाद की है प्रोग्राम लिखे गया जी बन जाना मेरी गुजारिश है इस हाउस को मैं कहना चाहना एसजीपीसी के मेंबर बैठे ने प्रधान साहब बैठे ने एसजीपीसी को चाहिए है कोई एक एजुकेशन ट्रस्ट ऐसा बना दे जिड़िया रहनिया पुष्पा याद रखन इस काम को कॉलेज में नाम पे पहले फैसला कर लो एक कॉलेज मांगते पे तुसी ट्रस्ट मांगते पे सर पानी सर कॉलेज दे मैं एजुकेशन मांगी है ट्रस्ट भी आ गया एजुकेशन सब कुछ आ गया सब कुछ कवर हो जाएगा मैं सपोर्ट करता साडे प्रधान साहब ऑल इंडिया रामगढ़िया विश्वकर्मा फाउंडेशन दिल्ली तो हाँ कमेटी करेगी असि नहीं करना कमेटी करेगी बस कह दियो एसजीपीसी नु रिक्वेस्ट कर दियो एसजीपीसी चलो हुण सानू खुश करो हुण सानू खुश करो अपनी वालों अपील करनी चाहिए प्रधान साहब नूं प्रधान साहब इत्थे रकम ना रोको वधो मीटिंगां करो कुछ अगे वधीए ताकि असीं सिर चढ़ के बढ़ चढ़ के हिस्सा लईए मान सरोवर जे इना 2 लाख है ना ते मान सरोवर 10 लाख इकट्ठा हो जाएगा बाकी जान दे तुझे मैं हुण सर मनदीप सुनन कहांगा जेड़े साडे प्रोग्राम कमेटी दे और दिल्ली भी जेड़े प्रोग्राम होने उन्हां दे के चेयरमैन आ गल सी के असीं इन्हां नूं कहा भी तुसीं असी मीटिंग की थी तो तुम जरूर आओ तो इन्होंने सब तो पहली गल तो है कि इसकी प्रवानगी मैं टेलीफोन दे दी फिर इन्होंने कहा कि जे मैं आवा तो वह प्रोग्राम लीकां कि जी दुनिया देखे जब इन्होंने ये गल कही मैं इन्होंने जवाब तो नहीं दिता पर घरों तुरन लग्या मैं क्या भी जे मनजीत सिंह उत्थे हाजिर होएगा तो फिर यह प्रोग्राम उस हवाले करा क्योंकि मेरा अनाउंस करना बनता नहीं सी जब पंजाब चो शख्सियतां आई हुई सन बीबी रणजीत कौर भी इसत्री अकाली दल की प्रधान भी आई हुई सी बाकी भी मैंबर भी सन सारिया ने प्रवानगी दी है मैं इन्हों सारे का दिलों धन्यवादी हाँ हूँ मैं कहवा कि सर मनजीत सिंह बुलाई गई इतिहासिक मीटिंग मैं इस नूं कहांगा मैं बड़िया मीटिंगा अटेंड कीतियां ने
लेकिन मैं समझदा कि वाकई जिदा आख्या ना गाबिया साहब ने जिस तरह जोश खरोश नाल तुसी आए हो इत्थे एसजीपीसी दे सीनियर आगू साहबान सरना साहब रामगढ़िया फेडरेशन तो सारे इलाकिया दे सिंह सभा तुसी सिर्फ बीबी जी कुछ कही है मैं जमुना पार तो देख रहा मैं साउथ दिल्ली तो देख रहा मैं नॉर्थ दिल्ली तो देख रहा यह सारे पास्यों सिंह सभावां दी रिप्रेजेंटेशन इत्थे आई है मैं फतेह दी सांझ करदा सारे नाल वाहिगुरु जी का खालसा वाहिगुरु जी की फतेह और हंसपाल जी अपनी संस्था नूं रिप्रेजेंट कर रहे ने साडे वड्डे ने सब तो पहले तो मैं धन्नवादी हाँ कि तुसी मैनूं इह जिम्मेवारी दित्ती है जिहदी मैं उम्मीद नहीं रख रहा सी मैं तो एज ए सिख सरना साहब का मैनूं फोन आया मैं सरना साहब नूं इक्को गल कही कि असीं पार्टी वल्लों वक्खरे वक्खरे हाँ लेकिन जो कोई एस जी पी सी कॉल करे या सरना साहब कॉल करन जिहड़ा पंथ का इशू होवे असीं नाल खड़े और इस शताब्दियां असीं इह गल भी मुका देनी है अलग पार्टियां फणा पार्टियां मैं समझदा कि इत्थे कईयां ने अपना दसवंध अनाउंस कीता एक कोई पैसा सानू नहीं चाहिए एस जी पी सी दे अकाउंट जावे या इत्थे तुसीं कमेटी बनाओ जेड़ी कमेटी अपना अकाउंट खोले इहदा फैसला एस जी पी सी करेगी इह मेरा फैसला लेगा चलो इह मनजीत सिंह दा नहीं है इह इत्थों दी जेड़ी कमेटी तुसीं बनाओगे उह करेगा दूजी गल मैं हुण आवां मुद्दे ते देखो इह शताब्दियां ना साडी जिंदगी दे विच बड़ी औखियां आ क्योंकि पता नहीं किन्ना चिर आपां रहना किन्ना नहीं रहना और जे शताब्दी आ गई और असीं उसदा लाहा नूं इह याद है कि जदों नवें पातशाह दी शहादत होई जो मैं इतिहास पढ़िया उत्थे भाई नानू जी हुंदे सीगे दरियागंज उहनां दे घर मीटिंगां हुंदियां सी भाई जैता जी दिल्ली आए हुए सीगे उत्थे मीटिंगां हुंदियां सी कि शहादत तों बाद आपां ने सीस किद्दां सांभणा उहनां दा धर किद्दां सांभणा है और ਜਦੋਂ ਭਾਈ ਜੈਤਾ ਸੀਸ ਲੈ ਕੇ ਪੰਜਾਂ ਦਿਨਾਂ 'ਚ ਤਲਾਵਰੀ ਬਨੂੜ ਹੁੰਦੇ ਹੋਏ ਜਦੋਂ ਦਸਮ ਪਿਤਾ ਦੇ ਅੱਗੇ ਸੀਸ ਭੇਟ ਕੀਤਾ ਔਰ ਦਸਮ ਪਿਤਾ ਨੇ ਇੱਕ ਸਵਾਲ ਕੀਤਾ ਜਦੋਂ ਸਾਰੀ ਗੱਲ ਭਾਈ ਜੈਤਾ ਜੀ ਨੇ ਦੱਸਤੀ ਔਰ ਗੱਲ ਨੂੰ ਲਾਇਆ ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਉਹਨਾਂ ਨੇ ਇੱਕ ਸਵਾਲ ਕੀਤਾ ਦਸਮ ਪਿਤਾ ਨੇ ਕਿ ਭਾਈ ਜੈਤਾ ਜੀ ਇਹ ਦੱਸੋ ਉੱਥੇ ਸਿੱਖ ਨਹੀਂ ਸਨ ਉਹ ਕਹਿੰਦੇ ਸਿੱਖ ਤਾਂ ਬੜੇ ਸੀ ਪਰ ਪਛਾਣੇ ਨਹੀਂ ਜਾਂਦੇ ਸੀ ਹੁਣ 1675 ਚ ਸ਼ਹਾਦਤ ਹੁੰਦੀ ਹੈ 1699 ਚ 24 ਸਾਲ ਦਸਮ ਪਿਤਾ ਨੂੰ ਲੱਗ ਗਏ ਕਿ ਮੈਂ ਸਿੱਖਾਂ ਨੂੰ ਉਹ ਸ਼ਕਲ ਦੇਣੀ ਜਿਹੜੀ ਲੱਖਾਂ ਚ ਪਛਾਣਿਆ ਜਾਵੇ ਤੇ ਉਹ ਭਾਈ ਜੈਤਾ ਦੀ ਕੰਟਰੀਬਿਊਸ਼ਨ ਕਿੱਦਾਂ ਭੁੱਲ ਸਕਦੇ ਅੱਜ ਤੁਹਾਡੇ ਕੋਲ ਮੌਕਾ ਆਇਆ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਲਾਲ ਕਿਲੇ ਤੇ ਸਿੱਖਾਂ ਨੇ ਫਤਿਹ ਕੀਤੀ ਹੈ ਮੈਨੂੰ ਕਿਉਂ ਪਤਾ ਕਿਉਂਕਿ ਮੈਂ 30,000 ਦੇ ਸਾਹਮਣੇ ਰਿਹਾ 1964 ਤੱਕ 6 ਸਾਲ ਦੀ ਉਮਰ ਤੱਕ ਤੇ ਮੈਂ ਆਪਣੇ ਪਿਤਾ ਨੂੰ ਪੁੱਛਦਾ ਸੀ ਇਹ 30,000 ਕਚਹਿਰੀ ਬਣੀ ਹੈ ਨਵੀਂ ਨਵੀਂ ਇਹਦੇ 30,000 ਸਿੱਕੇ ਪਏ ਨੇ ਜਾਂ 30,000 ਰੁਪਇਆ ਰੱਖਿਆ ਤਾਂ ਨਾ 30,000 ਕਿਉਂ ਹੈ 30,000 ਕਿਉਂ ਹੈ ਤੇ ਮੇਰਾ ਪਿਤਾ ਦੱਸਦਾ ਸੀ ਕਿ ਜਦੋਂ ਦਿੱਲੀ ਸਿੱਖਾਂ ਨੇ ਫਤਿਹ ਕੀਤੀ ਸੀ ਉਦੋਂ 30,000 ਦੀ ਫੌਜ ਨੇ ਆ ਕੇ ਇੱਥੇ ਛਾਉਣੀ ਪਾਈ ਸੀ ਹੁਣ ਉਹ ਗੱਲ ਮੇਰੇ ਦਿਮਾਗ ਸੀਗੀ ਲੇਕਿਨ ਜਦੋਂ ਮੁੱਖ ਸੇਵਾਦਾਰੀ ਦੀ ਸੇਵਾ ਮਿਲੀ ਤੇ ਮੇਰੇ ਦਿਮਾਗ ਚੋਂ ਇਹ ਗੱਲ ਜਿਹੜੀ ਸਰਨਾ ਸਾਹਿਬ ਨੇ ਆਖੀ ਨਾ ਕੋਈ ਐਸਾ ਕੰਮ ਕਰੀਏ ਕਿ ਯਾਦ ਰੱਖੀਏ ਮੈਂ ਆਖਿਆ ਇਹ ਇਤਿਹਾਸ ਸਾਰਾ ਹੌਲੀ ਹੌਲੀ ਕੱਢਦੇ ਰਹੇ ਪਹਿਲੀ ਦਫਾ 2014 ਚ ਅਸੀਂ ਲਾਲ ਕਿਲੇ ਤੇ ਫਤਿਹ ਦਿਵਸ ਮਨਾਇਆ ਜੱਸਾ ਸਿੰਘ ਰਾਮਗੜੀਆ ਜੀ ਜੱਸਾ ਸਿੰਘ ਆਲੂਵਾਲੀਆ ਜੀ ਬਾਬਾ ਬਘੇਲ ਸਿੰਘ ਜੀ ਤਾਰਾ ਸਿੰਘ ਕੇਬਾ ਜੀ ਮਹਾ ਸਿੰਘ ਸ਼ੁਕਰ ਚੱਕੀਆ ਜੀ ਉਹ ਜਰਨੈਲਾਂ ਨੇ ਜਿਨ੍ਹਾਂ ਨੇ ਦਿੱਲੀ ਫਤਿਹ ਕੀਤੀ ਸੀ ਉਹਨਾਂ ਨੂੰ ਯਾਦ ਕੀਤਾ ਔਰ ਖਾਸ ਤੌਰ ਤੇ ਲਾਲ ਕਿਲੇ ਜਿੱਥੇ ਸਾਨੂੰ ਕਿਤੇ ਜਾਣ ਤੋਂ ਵਰਜਿਤ ਕੀਤਾ ਜਾਂਦਾ ਸੀ ਜਿੱਥੋਂ ਸਿਰਫ ਪ੍ਰਧਾਨ ਮੰਤਰੀ ਬੋਲਦਾ ਸੀ ਲੱਖਾਂ ਸਿੱਖਾਂ ਨੇ ਆ ਕੇ ਜਰਨੈਲੀ ਮਾਰਚ ਵੀ ਕੱਢੇ ਕੀਰਤਨ ਦਰਬਾਰ ਵੀ ਹੋਏ ਔਰ ਉਸ ਲਾਲ ਕਿਲੇ ਤੇ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ ਗਿਆ ਹੋਵੇ
बंदा सिंह बहादुर नूं उहदी फौजां नूं शहीद करन दा हुक्म दित्ता गया होवे, लाल किला उस शहर च होवे जिथे साडे गल च टायर पा के साड़े होण, उत्थे असीं चढ़दी कला नाल जाके असीं उस खालसे नूं याद कीता जिन्हां ने 1783 च इत्थे आके खालसा ही निशान चलाया सी। बोले सोनिया, एडा वड्डा इतिहास है तुहाडे कोल कि उत्थों दी सिल पट के जिथे मुगल बादशाह जिहड़ा 800 तों 900 साल साडे ते राज करके गया, उहदी सिल पट के बड़ी वधिया गल कही, बड़ी वधिया गल कही कि उस जमाने च सिल लजाणी बड़ी औखी सी, लेकिन उह जोश लैके गया। अज उह जोश अपनी आण वाली पनीरी नूं नहीं दसोगे? ਜਦੋਂ ਮੈਨੂੰ ਪਹਿਲੀ ਵਾਰੀ ਪਤਾ ਲੱਗਾ ਕਿ ਰਾਮਗੜੀਆ ਬੁੰਗੇ ਚ ਸਿੱਲ ਹੈਗੀ ਹੈ, ਮੈਂ ਸੋਚਦਾ ਸੀ ਐਵੇਂ ਕਹਾਣੀਆਂ ਹੀ ਪਾਉਂਦੇ ਆ। ਮੈਂ ਸੋਚਦਾ ਸੀ ਤੁਹਾਨੂੰ ਮੌਕਾ ਮਿਲਿਆ ਕਿ ਆਪਣੀ ਆਉਣ ਵਾਲੀ ਪਰੀਰੀ ਨੂੰ ਫਕਰ ਮਹਿਸੂਸ ਕਰਾਉਣ ਦਾ, ਪ੍ਰਾਊਡ ਮਹਿਸੂਸ ਕਰਾਉਣ ਦਾ ਕਿ ਸਾਡਾ ਜਰਨੈਲ ਸਿੰਘ ਜੱਸਾ ਸਿੰਘ ਰਾਮਗੜੀਆ ਜਿਹੜਾ ਮੁਗਲਾਂ ਦੀ ਜੜ ਪੱਟ ਕੇ ਦਰਬਾਰ ਸਾਹਿਬ ਚਰਨਾਂ ਚ ਰੱਖ ਦਿੱਤੀ ਸੀ। ਮੈਂ ਸਮਝਦਾ ਇਹ ਪ੍ਰੋਗਰਾਮ ਤੇ ਕਮੇਟੀ ਹੁਣੇ ਫਾਰਮ ਹੋਏਗੀ, ਜਿਵੇਂ ਸਾਰਿਆਂ ਦੀ ਸਲਾਹ ਹੋਏਗੀ। ਮੈਂ ਕਹਾਂਗਾ ਕਿ ਦਿੱਲੀ ਦੇ ਵਿੱਚ ਤੁਸੀਂ ਸਿਲ ਦਾ ਰੈਪਲਿਕਾ ਵੀ ਲਿਆ ਰਹੇ ਹੋ, ਤੁਸੀਂ ਇਤਿਹਾਸਿਕ ਸ਼ਸਤਰ ਵੀ ਲਿਆ ਰਹੇ ਹੋ, ਉਸਨੂੰ ਇੱਕ ਦਿਨ ਦਿੱਲੀ ਨਹੀਂ ਰੱਖਣਾ ਸੀ, ਅਸੀਂ ਇੱਕ ਦਿਨ ਜਮਨਾਪਾਲ ਨਹੀਂ ਰੱਖੀਏ, ਇੱਕ ਦਿਨ ਵੈਸਟ ਦਿੱਲੀ ਰੱਖੀਏ, ਇੱਕ ਦਿਨ ਅਸੀਂ ਸਾਊਥ ਦਿੱਲੀ ਰੱਖੀਏ, ਔਰ ਸਾਰੀ ਸੰਤਾ ਦਰਸ਼ਨ ਕਰਨ, ਉਹਦਾ ਇਤਿਹਾਸ ਜਿੱਦਾਂ ਕਿਹਾ ਕਿ ਐਸ ਜੀ ਪੀ ਸੀ ਸਾਨੂੰ ਕੋਈ ਪੈਂਫਲੇਟ ਛਾਪ ਕੇ ਜਾਂ ਛੋਟੀ ਕਿਤਾਬ ਛਾਪ ਕੇ ਦਿੰਦੀ ਹੈ, ਔਰ ਉਹਦੇ ਬਾਅਦ ਇੱਥੋਂ ਦੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਇੱਥੋਂ ਨਿਕਲਾਂਗੇ। ਔਰ ਇਸ ਤੋਂ ਇਲਾਵਾ ਮੇਰੇ, ਕਿਉਂਕਿ ਮੈਨੂੰ ਅੱਜ ਤੱਕ ਨਹੀਂ ਪਤਾ ਸੀ ਕੀ ਪ੍ਰੋਗਰਾਮ ਹੈ, ਮੈਂ ਤੇ ਇੱਥੇ ਆਇਆ ਤੇ ਮੈਨੂੰ ਜ਼ਿੰਮੇਵਾਰੀ ਮਿਲ ਗਈ, ਲੇਕਿਨ ਮੈਂ ਚਾਹਾਂਗਾ ਕਿ ਜਿਵੇਂ ਅਸੀਂ ਲਾਲ ਕਿਲ੍ਹੇ, ਹਾਂ ਅੱਜ ਮੈਂ ਦਿੱਲੀ ਕਮੇਟੀ ਦਾ ਮੈਂ ਪ੍ਰੋਗਰਾਮ ਪੜ੍ਹਿਆ ਸੀ, ਦਿੱਲੀ ਕਮੇਟੀ ਨੇ ਅਨਾਊਂਸ ਕੀਤਾ ਕਿ ਅਸੀਂ ਲਾਲ ਕਿਲ੍ਹੇ ਤੇ ਇਹ ਚੀਜ਼ ਕਰਨ ਜਾ ਰਹੇ ਹਾਂ, ਸਾਡੀ ਸਿਆਸਤ ਕੋਈ ਨਹੀਂ। ਮੈਨੂੰ ਇਸ ਗੱਲ ਦਾ ਮਾਣ ਹੈ ਕਿ 50 ਸਾਲਾਂ ਬਾਅਦ ਵੀ ਜੇ ਤੁਸੀਂ ਉਸ ਜਗ੍ਹਾ ਤੇ ਆਏ, ਕਿਉਂਕਿ 2018 ਤੋਂ ਬਾਅਦ ਨਹੀਂ ਮਨਾਇਆ ਗਿਆ ਉਸ ਥਾਂ ਤੇ, ਜੇ ਅੱਜ ਤੁਸੀਂ ਮਨਾਉਂਦੇ ਹੋ ਅਸੀਂ ਐਪਰੀਸ਼ੀਏਟ ਕਰਦੇ ਹਾਂ ਕਿ ਜੇ ਤੁਸੀਂ ਆਪਣੇ ਜਨਰਲਾਂ ਨੂੰ ਯਾਦ ਕਰਦੇ ਹੋ। ਲੇਕਿਨ ਮੈਂ ਸਮਝਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਨਾ ਕੋਈ ਪ੍ਰੋਗਰਾਮ, ਮੈਂ ਸਾਰਿਆਂ ਨਾਲ ਪ੍ਰੋਗਰਾਮ ਸਲਾਹ ਕਰਕੇ ਇੱਥੇ ਐਸਾ ਉਲੀਕਾਂਗੇ ਕਿ ਜਿਹੜਾ ਵਾਕਈ ਆਉਣ ਵਾਲੇ ਸਮੇਂ ਤੱਕ ਦੱਸਿਆ ਜਾਏਗਾ ਕਿ ਜੱਸਾ ਸਿੰਘ ਰਾਮਗੜੀਆ ਜੀ ਦੀ ਕੀ ਕੰਟਰੀਬਿਊਸ਼ਨ ਸੀਗੀ, ਉਹਨਾਂ ਦਾ ਕੀ ਪਿਛੋਕੜ ਸੀ, ਔਰ ਜਦੋਂ ਕੌਮ ਘੱਲੂ ਘਾਰਿਆਂ ਚੋਂ ਨਿਕਲਦੀ ਪਈ ਸੀਗੀ, ਉਸ ਵੇਲੇ ਕੌਮ ਨੇ ਜ਼ਿੰਮੇਵਾਰੀ ਦਿੱਤੀ ਸੀ ਕਿ ਜਿਹੜਾ ਸਿੱਖੀ ਦਾ ਧੁਰਾ ਦਰਬਾਰ ਸਾਹਿਬ ਢਾਹ ਢੇਰੀ ਕਰ ਦਿੱਤਾ ਗਿਆ ਸੀ, ਸਰੋਵਰ ਪੂਰ ਦਿੱਤਾ ਗਿਆ ਸੀਗਾ, ਉੱਥੇ ਜੱਸਾ ਸਿੰਘ ਰਾਮਗੜੀਆ ਜੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ ਕਿ ਜੇ ਕੋਈ ਹਮਲਾ ਹੋ ਜਾਏ ਤੇ ਜ਼ਿੰਮੇਵਾਰੀ ਤੁਹਾਡੀ ਹੈ, ਕੌਮ ਦੀ ਜਿਹੜੀ ਵਿਰਾਸਤ ਹੈ ਤੁਸੀਂ ਦੁਬਾਰਾ ਸਿਰਜੋਗੇ। ਮੈਂ ਇੱਕ ਵਾਰੀ ਫੇਰ ਤੁਹਾਡੇ ਸਾਰਿਆਂ ਦਾ ਧੰਨਵਾਦੀ ਹਾਂ, ਔਰ ਸਮਾਂ ਬਹੁਤ ਥੋੜਾ ਹੈ, ਲੇਕਿਨ ਆਪਾਂ ਜ਼ਰੂਰ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਐਸ ਜੀ ਪੀ ਸੀ ਨੇ ਆਪਣੀ ਹਾਈ ਕਮਾਂਡ ਇੱਥੇ ਭੇਜੀ ਹੈ, ਔਰ ਉਹਨਾਂ ਨੇ ਸਾਨੂੰ ਇੱਕ ਜਗ੍ਹਾ ਤੇ ਇਕੱਠਾ ਕੀਤਾ ਹੈ। ਇਹ ਮੌਕਾ ਆਪਾਂ ਇੱਥੋਂ ਨਾ ਗਵਾਈਏ। ਜੇ ਤੁਸੀਂ 350 ਸਾਲਾ ਦਸਮ ਪਿਤਾ ਦਾ ਬਿਹਾਰ ਮਨਾਇਆ ਤੇ ਨਿਤੀਸ਼ ਕੁਮਾਰ ਤੋਂ ਵਧੀਆ ਕੋਈ ਨਹੀਂ ਮਨਾ ਸਕਿਆ, ਆਪਣੀਆਂ ਸਰਕਾਰਾਂ ਵੇਲੇ ਅਸੀਂ ਉਹ ਸ਼ਤਾਬਦੀ ਨਹੀਂ ਮਨਾ ਸਕੇ ਜੋ ਨਿਤੀਸ਼ ਕੁਮਾਰ ਨੇ ਮਨਾਈ ਹੈ। ਮੈਂ ਸਮਝਦਾ ਇਹ ਸਾਡੇ ਝੋਲੀ ਚ ਗੁਰੂ ਨੇ ਬਖਸ਼ਿਸ਼ ਕੀਤੀ ਹੈ, ਐਸ ਜੀ ਪੀ ਸੀ ਦੀ ਛਤਰ ਛਾਇਆ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਐਸੇ ਤਰੀਕੇ ਨਾਲ ਮਨਾਈ ਜਾਵੇ ਜਿਹੜੀ ਸਦੀਆਂ ਤੱਕ ਯਾਦ ਰਵੇ, ਔਰ ਜਿਹੜੀ ਗੱਲ ਸਾਰਿਆਂ ਨੇ ਵਿਚਾਰ ਕੀਤਾ ਹੈ, ਸਾਹਿਬ ਕੁਲਵੰਤ ਸਿੰਘ ਹੋਰਾਂ ਨੇ ਵੀ ਆਖਿਆ, ਔਰ ਮਥਾਰੂ ਸਾਹਿਬ ਨੇ ਆਪਣੇ ਸਾਧ ਸਾਹਿਬ ਨੇ ਜਿਹੜਾ ਕਿਹਾ ਹਰਸਪਾਲ ਜੀ ਨੇ ਕਿ ਕੋਈ ਨਾ ਕੋਈ ਇੰਸਟੀਟਿਊਸ਼ਨ ਜਿਹੜੀ ਐਸ ਜੀ ਪੀ ਸੀ ਨੇ ਆਲਰੇਡੀ ਸੋਚੀ ਹੋਈ ਹੈ ਉਹ ਵੀ ਕ੍ਰੀਏਟ ਕੀਤੀ ਜਾਵੇ। ਮੈਂ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਦਿੰਦਾ ਵਾਂ। ਦਿੱਲੀ ਕਮੇਟੀ ਦੇ ਬਹੁਤ ਮੈਂਬਰ ਸਭਾ ਨੇ ਇੱਥੇ ਆਏ ਨੇ, ਰਾਣਾ ਜੀ ਧਰਮ ਪ੍ਰਚਾਰ ਦੇ ਸਾਡੇ ਨਾਲ ਰਹੇ ਨੇ, ਇਹਨਾਂ ਨੂੰ ਵੀ ਕਾਫੀ ਤਜਰਬਾ, ਬੀਬੀ ਰਣਜੀਤ ਕੌਰ, ਇਹ ਆਪਣੇ ਬੱਬਰ ਜੀ, ਬਹੁਤ ਮਿਹਨਤ ਕੀਤੀ ਇਹਨਾਂ ਨੇ, ਮੈਂ ਇਹਨਾਂ ਸਾਰਿਆਂ ਦਾ ਧੰਨਵਾਦੀ ਹਾਂ ਕਿ ਜਿਹਨਾਂ ਨੇ ਮੈਨੂੰ ਇਹ ਸੇਵਾ ਬਖਸ਼ੀ ਹੈ। ਗੁਰੂ ਆਪ ਸੇਵਾ ਲਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
गुस्ताखी बाहर क्योंकि सारे सत्कार जो अभी बोल चुके हैं। मैं सिर्फ इतनी जानकारी देने लगा थी कि जो जीके साहब ने कहा ना श्रोमणी गुरुद्वारा प्रबंधक कमेटी ने गुरु नानक साहब के 500 साल तो लैके जिन्या शताब्दी पंथड़ियां आईया गुरु साहब बांधियां जनैलां दियां सारिया बड़े वड्डे पद ते मनाईया ने। और हुण अपनी जिहड़ी जसा सिंह रामगढ़ साहब की शताब्दी मनाउण जा रहे हैं। इस तों पहलां ऐसे महीने 12, 13 ते 14 मार्च में बड़े वड्डे पद्धर से जहदरा अकाली फूला सिंह जिहड़े बुढ़ा दल के मुखी रहे ने अकाल तख्त साहब के जहदर भी रहे हो उन्हां दी जिहड़ी है अपना 200 साल की शताब्दी आ रही है। समुचिया जिन्या निहंग सिंह संप्रदाय वड्डिया ने बुढ़ा दल है तरना दल है विधि चंदी ने और उन्होंने वड्डे सहयोग के नाल बड़े वड्डे पत्र से 3 दिन ये प्रोग्राम ने और उस दिन भी एक नगर कीर्तन 12 तरीक का हैगा जिहड़ा अमृतसर साहब की जिहड़ा पुराना वार्ड सिटी है उहदी जिहड़ी रिंग रोड बनी है उत्ते फतेह मार्ग के तौर पर एक नवा नाम दे के उन्हों उसे नगर कीर्तन तौर पर आपां करना और मैं बेनती करूँगा तुहानूं दिल्ली संगत नूं समुची नूं कि सवरा तो गुरु साहब बड़ी बख्शिश है तुहाडे ते वध तो वध कोशिश करो कि उस शताब्दी में भी अपनी शमूलीयत करो हाजरी भर के गुरु साहब की खुशियां जिहड़े पात्र बनी है। ताड़ा सारिआं दा बहुत धन्नवाद। वाहिगुरु जी का खालसा वाहिगुरु जी की फतह। वाहिगुरु जी का खालसा वाहिगुरु जी की फतह। जो श्रोमणी गुरद्वारा प्रबंधक कमेटी पिछले काफी समय तो एक प्रोग्राम मैं तकरीबन 4-5 दिन पहला सरदार सुखबीर सिंह बादल प्रधान श्रोमणी गुरद्वारा को मिलन गया सी। एक उत्ते मैं जिक्र किया सी भई ये जिहड़ी शताब्दी आ रही है ये असीं चाहुंदे हां कि नगर कीर्तन जिहड़ी शुरू हो। मैनूं बड़ी हैरानगी दी गल होई उन्होंने कहा जी खाली दिल्ली तो लैके अमृतसर नहीं जाना ये दिल्ली तो लैके दमदमा साहब आनंदपुर साहब उस तो बाद फिर अकाल तख्त साहब तक खत्म हो जाएगा। मैं कहा जी भाई तुहाडे इन्हां विचारां दी असीं बहुत दाद करते हैं और सत्कार करते हैं। मेरा कहने का मतलब है भाई ये जो शताब्दियां भावें श्रोमणी गुरुद्वारा प्रबंधक कमेटी धार्मिक सिखा की सब तो वही जथेबंदी है पर पार्टी के तौर पर जिहड़ी राय प्रधान या मेहता साहब या वह देंदे रहे पार्टी के तौर पर इतने करके ये शताब्दियां बहुत वधिया मनाई। सो जिहड़ी ये सोच सरदार सुखबीर सिंह ने प्रधान साहब ने दी है असीं उहनां दे तह दिल तों आभारी। मैं एक बेनती होर करनी चाहता वहां कि जितनिया भी सिंह सभावान के नुमाइंदे वर्कर और होर प्रस्तुत सीटा जड़िया जड़िया अज आई उन्होंने मैं दिल से गलाइया तो धन्यवाद करता वहां खास करके जो नौजवान बंदे है ना खाली सिर यह वक्त को बिठाने तो वक्त सिर पहुंचा जिस दिन कोई मीटिंग हो गए कुछ हो गए जो बहुता टाइम लगता तैयार होने तो रात ही तैयार होकर सो जाओ पर सवेरे वक्त से राजी दे। मैं एक बार फिर यह बेनती करांगा कि जब एक कमेटी बनेगी उसे अपना पूरा सहयोग दो सहयोग दे के ऐसा प्रोग्राम लिखो ताकि एक राज बहुत शाहाना इकट्ठ होया। गाबड़िया साहब मैं कह रहे सन के दिल्ली के सिख इतनी गिनती आने की मैं उम्मीद नहीं सी मैं कहने ऐसी गल नहीं है क्योंकि मैं तो गाबड़िया साहब न उस तो वेखना जिले इन्होंने 2-4 बार होंगे है जी मेरा लुधियाने आना जाना बहुत से मेरे पाए नहीं सन ये जथेदार सुरजन सिंह जी ठेकेदार साहब के सब तो वह करीबी साथी सन और उन्होंने नहीं जानिया यह भी क्या मेरा पुत्र बनेगा प्रधान इस करता उन्होंने कहा जी मेरा पुत्र हीरा सिंह गाबड़िया मेरे तो बाद उसने सामने ऐसी अकाली लीडर का एक खिलाफ ऐसी किरदार जिद जो मैं हीरा सिंह गाबड़िया देख रहा हाँ इसलिए इतने लंबे समय तो फोन करके भावे मैं खड़े भी करा उखड़ा रहा
पर मैं इन्हों का सत्कार उवें शुरू तो करता आया वहां तो मैं एक बार फिर तुम बेनती करांगा कि अज की मीटिंग कहना सैना भी असं हाजिरी पूरी कर देंगे। सरदार जस्सा सिंह रामगढ़ी ने श्री सरदार जी भेट कर दी, सरदार सरकार भेट कर दिता। अज तो तुम शुरुआत करनी है लसानी प्रोग्राम लीकर की सहयोग देने की, तुम दोवें हाथ खड़े करके इसकी प्रवानगी देनी है कि जब तक सरदार जस्सा सिंह रामगढ़िया की शताब्दी पूरी नहीं हो जाती असि सारे काम छड़ के इन्होंने प्रोग्रामा में शामिल होवे। बोले सो निहाल वाहेगुरु जी का खालसा।